नमस्कार, सत श्री अकाल। हैलो ग्लोबल पंजाब शो च नॉर्थ अमेरिका दे ग्लोबल पंजाब टीवी अते कैनेडा दे चैनल पंजाबी दे दर्शकों का अज भी स्वागत है। अज आप गल करांगे पंजाब दे किसानां दी। पंजाब दे किसानां दी गल आप करांगे अज, जिहड़े सारियां सियासी पार्टियां नाल नाराज़ ने। उन्हां दा गुस्सा सब तो ज़्यादा अकाली दल दे खिलाफ़ जापदा है, जो अपने आप नूं किसानां दे हित दी पार्टी दा दावा करदी आई है। इस किसानी गुस्से दे की कारण ने, ये मसला आप अज विचारांगे। पर उस तो पहले मैं अज भी दस देवां कि तुसीं इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे लाइव मंडे तो फ्राइडे देख सकते जे। कैनेडा दे कुछ हिस्सों च इस शो नूं हाली साढ़े दर्शक लाइव नहीं देख सकते। इस शो दे कुछ रिपीट शो भी हुंदे ने, जिहनूं तुसीं पुरानी रिकॉर्डिंग जिहड़ी आ ओह सुन सकते जे। पुराने शो जिहड़े ने साढ़े यूट्यूब ते उपलब्ध ने, तुसीं उत्थे जा के उहनां नूं देख सकते जे। हुण आपां आउंदे आ अज दे मसले ते। अज आपां विचार रहे हैं किसानां दे मसले नूं। रवायती तौर पर श्रोमणी अकाली दल नूं पिंडां च अते सिख किसानां दी वोट पक्की समझी जांदी सी। शायद इहो ही कारण है कि बादल सरकार 2012 च लगातार दूजी वारी सत्ता च आ सकी। पर इस वेले इंज लग रहा है कि जिहड़े वर्ग तों हुण तक अकाली दल नूं सब तों ज़्यादा समर्थन मिलदा आ रहा सी, उस नूं उसे ही वर्ग तों हुण गुस्से दा विरोध दा सामना करना पै रहा है। यह है किसान वर्ग। इस गुस्से दे कई कारण ने। पिछलियां 3-4 फसलों से किसानों नूं निराशा का सामना करना पिया, किसी ना किसी वजह करके निराशा का सामना करना पिया। कणक की फसल बेमौसमी जिहड़ी बारिश होने करके काफ़ी किसान जिहड़ी फसल सी वो किसानों की फसल खराब हो गई, जिस करके कई ने उस वेले भी, तुहानूं याद होगा, कुछ महीने पहले खुदकशी की सी। उस वेले भी किसानों नूं गुस्सा सी कि इस नुकसान करके उन्हां नूं सही मुआवजा जिहड़ा सरकार वल्लों नहीं मिलता रहा। आलू की फसल वेले ग्लट आउण करके आलू उगाउण वाले किसानों नूं भारी नुकसान का सामना करना पिया। सरकार वल्लों सही मौके पर सलाह ना देण करके आलू जरूरत नालों ज़्यादा पैदा हो गया। चंगे भाव ना मिलने करके किसानों नूं मुफ्त आलू भी कई थावां ते जलंधर वगैरह च वंड रहे पए। किसानों की मुश्किल सिर्फ कणक अते आलूआं तक सीमित नहीं सी। इस तों बाद गन्ना बीजण वेले किसानों भी शक, उन्होंने एक तरीके की शंका हो गई कि इस नाल चीनी दी, इस साल जिहड़ी चीनी दी मिलां वा उन्हां दा गन्ना नहीं खरीदणगियां, क्योंकि इन्हां मिलां ने किसानों का करोड़ों रुपये का बकाया देना सी। किसान होर भी घबरा गए भी कि ना हो भी इस साल वो फसल खरीदना तो पुराना बकाया देना। उन्हां वल्लों मुजारे अते जदोजहद तो बाद सरकार ने हिदायतां जारी कीतियां कि इस साल भी गन्ना खरीदे जाऊगा, पुराना जिहड़ा पैसा वा वो उन्होंने जरूर मिलेगा। गन्ने अते आलू करके ज़्यादा पीड़ित सन दुआबे ते माझे दे किसान। फिर आई मालवे दे किसानों की वारी। कपाह बीजन वाले किसान जिहड़े आ वह भी इस साल काफ़ी बर्बाद हो गए। चिट्टे मच्छर दे हमले करके 60 तों 70% कपाह की फसल जिहड़ी आ वह खराब हो गई है। किसानों का गुस्सा होर भी वध गया, क्योंकि जिहड़ी कीटनाशक पैसटीसाइड जिहड़ियां किसानों नूं दित्तियां ते स्प्रे करन वास्ते वह भी जाली निकली। बाद पता लगा कि यह बिना जी दवाई आ बिना टेंडर के सदे खरीदी गई सी। घट्टो घट 15-20 नरमा बीजन वाले किसानों ने हुण तक खुदकशी कर ली है। इन्हां ते कर्जा सी, उन्हें लगता सी कर्जा दे नहीं सकणगे। यह सारा कुछ एक महीने के विच होया। इस मसले पर किसान पंजाब के खेतीबाड़ी मंत्री तोता सिंह के अस्तीफे की मंग कर रहे हैं। उधर अमृतसर नेड़े दे किसान जिन्होंने इस साल बासमती चौल बड़ी वड्डी तादाद बीजे सन वह भी परेशान ने, उन्होंने भी सही रेट नहीं मिल रहा। ये सारे मसलों करके इस वेले पंजाब के किसान जिहड़े आ 5-6 थावां ते धरनियां ते बैठे हुए हैं। सरकार वास्ते चिंता की यह भी गल है कि ये धरने जिहड़ियां पुरानियां रवायती BKU जथेबंदियां सी वो नहीं कर रही, वो एक तरीके दियां काफ़ी हद तक कमज़ोर हो गई वा, नकारियां गई, भावें भुपिंदर सिंह मान की जथेबंदी होवे या अजमेर सिंह लखोवाल की या बलबीर सिंह राजोवाल की। ठीक है, इन्हां नूं रीजनेबली चंगा हुंगारा मिलता, पर जिहो जिहा हुंगारा इन्हां नूं मिलना चाहिए वो हुण हौली हौली नहीं मिल रहा। हुण किसानों नूं लगन लग पिया कि ये जिहड़ियां जथेबंदियां उन्हां दे मसलियां का फायदा उठा के अपना सियासी लाहा लैंदियां रहियां वा। इस करके बहुतियां थावां ते किसानों की अगवाई हुण नवीआं जथेबंदियां कर रही, जिहड़ियां पिछले 4-5 सालों के ही उभरिया ने। इन्हां जथेबंदियों की अगवाई हेठ किसान किसी पार्टी ने भी अपने नेड़े नहीं लगन दे रहे। पिछले एक हफ्ते च अकाली MP बलविंदर सिंह भुंदड़ समेत कई लोगों जिहड़े उन्होंने स्टेज पर नहीं आउण दिता गया। आप दे MP धर्मवीर गांधी भी गए, स्टेज पर नहीं आउण दिता गया। कांग्रेस के MLA राजा वड़िंग
ਉੱਥੇ ਗਏ, ਸਟੇਜ 'ਤੇ ਨਹੀਂ ਆਉਣ ਦਿੱਤਾ ਗਿਆ। ਭਗਵੰਤ ਮਾਨ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਕਿਹਾ ਜੀ ਨਾ ਆਇਓ, ਅਸੀਂ ਨਹੀਂ ਤੁਹਾਨੂੰ ਉੱਤੇ ਵੜਨ ਦੇਣਾ। ਕੀ ਇਹ ਕਿਸਾਨਾਂ ਦਾ ਗੁੱਸਾ ਜਾਇਜ਼ ਹੈ? ਕੀ ਇਹ ਕਿਸਾਨ ਅਕਾਲੀ ਦਲ ਨਾਲੋਂ ਹੌਲੀ ਹੌਲੀ ਟੁੱਟਦੇ ਨਜ਼ਰ ਆ ਰਹੇ ਨੇ? ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣਨੇ ਚਾਹਾਂਗੇ। ਕੁਝ ਸੱਜਣ ਸਾਡੇ ਨਾਲ ਆਲਰੇਡੀ ਜੁੜ ਗਏ ਆ, ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੇਰਗਿੱਲ ਬੋਲਦਾ, ਲਾਸ ਏਂਜਲਸ ਤੋਂ। ਹਾਂਜੀ ਸ਼ੇਰਗਿੱਲ ਜੀ। ਹਾਂ, ਪਹਿਲਾਂ ਤਾਂ ਸੰਧੂ ਸਾਹਿਬ, ਸਾਰੇ ਪੰਜਾਬ 'ਚ ਸਾਰੇ ਪੱਖੋਂ ਅਸਥਿਰਤਾ ਆ, ਭਾਵੇਂ ਆਰਥਿਕ ਪੱਖੋਂ ਲੈ ਲਈਏ, ਭਾਵੇਂ ਸਮਾਜਿਕ ਪੱਖੋਂ ਲੈ ਲਓ, ਭਾਵੇਂ ਧਾਰਮਿਕ ਪੱਖੋਂ ਲੈ ਲਓ ਜੀ, ਤੇ ਕਿਸਾਨ ਵੀ ਤਾਂ ਹੀ ਦੁਖੀ ਹੈ ਵੀ, ਕਿਉਂਕਿ ਇਹ ਅਕਾਲੀ ਜਿਹੜੀ ਪ੍ਰੈਜੈਂਟ ਗੌਰਮੈਂਟ ਹੈ, ਇਹ ਜ਼ਿੰਮੇਵਾਰ ਹੈ। ਇਹ ਜਿਹੜੇ ਅਕਾਲੀ ਸਰਕਾਰ ਆ, ਹੁਣ ਦੀ ਸਰਕਾਰ ਨੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਾਂ ਉਹ ਸੰਘਰਸ਼ ਕਰਦੇ ਆ, ਸਾਰਥਕ ਢੰਗ ਜਾਂ ਸੰਜੀਦਾ ਢੰਗ ਨਾਲ ਨਹੀਂ ਲਿਆ, ਸਗੋਂ ਉਹਨਾਂ 'ਤੇ ਤਸ਼ੱਦਦ ਕੀਤਾ। ਤੇ ਦੂਜੀ ਰਹੀ ਸੰਧੂ ਸਾਹਿਬ ਗੱਲ, ਜਦੋਂ ਵੀ ਇਹਨਾਂ ਦਾ ਨੁਕਸਾਨ ਹੁੰਦਾ ਫਸਲਾਂ ਦਾ, ਜਾਂ ਕੋਈ ਪ੍ਰੋਪਰ ਢੰਗ ਨਹੀਂ, ਪ੍ਰੋਪਰ ਇਹਨਾਂ ਨੂੰ ਉਹਨਾਂ ਦਾ ਲੋਸ ਦਾ ਰਵਾਜ਼ਾ ਨਹੀਂ ਮਿਲਦਾ, ਕੰਸੈਸ਼ਨ ਨਹੀਂ ਮਿਲਦੀ, ਫਿਰ ਜਿਹੜੀਆਂ ਦਵਾਈਆਂ ਨਕਲੀ ਹੈ, ਮਹਿੰਗੀਆਂ ਜੀ, ਤੇ ਇਹ ਵੀ ਪ੍ਰੋਪਰ ਢੰਗ ਨਾਲ ਨਹੀਂ ਕੁਛ ਇਸ਼ੂ ਹੁੰਦਾ, ਤੇ ਕਿਸਾਨ ਦੁਖੀ ਹੋਏ ਆ। ਦੂਜੇ ਪਾਸੇ ਸੰਧੂ ਸਾਹਿਬ, ਸਭ ਤੋਂ ਮਾੜੀ ਗੱਲ ਇਹ ਹੈ, ਜਦੋਂ ਵੀ ਇਹੋ ਜਿਹੇ ਕੋਈ ਮਸਲੇ ਉੱਠਦੇ ਆ ਜਾਂ ਕਿਸਾਨਾਂ ਦੇ ਸੰਘਰਸ਼ਾਂ ਦੇ, ਇਹ ਅਕਾਲੀ ਦਲ ਪਾਰਟੀ ਹੈ ਜਿਹੜੀ, ਇਹਨਾਂ ਦਾ ਇਹੀ ਰਿਹਾ ਵੀ ਇਹਨਾਂ ਦਾ ਰੁਝਾਨ ਡਾਇਵਰਟ ਕਰਨ ਵਾਸਤੇ ਕੋਈ ਨਾ ਕੋਈ ਜਾਂ ਕੋਈ ਇਹੋ ਜਿਹਾ ਸ਼ੰਤਰ ਰਚ ਲੈਂਦੇ ਆ, ਜਿਵੇਂ ਧਾਰਮਿਕ ਜਲ ਸ਼ੰਤਰ ਜਿਹਾ, ਹੁਣ ਬਾਬਾ ਸਾਹਿਬ ਦੇ ਡੇਰੇ ਵਾਲਾ ਰਚਿਆ, ਜਾਂ ਜਦੋਂ ਮੋਗਾ ਗੋਲੀ ਕਾਂਡ ਬੱਸ ਕਾਂਡ ਵਾਲਾ ਹੋਇਆ, ਉਦੋਂ ਇਹਨਾਂ ਨੇ ਸ਼ਸਤਰ ਵਿਖਾਉਣੇ ਸ਼ੁਰੂ ਕਰਤੇ। ਇਹ ਹਮੇਸ਼ਾ ਤੋਂ ਇਹੋ ਜਿਹਾ ਡਾਈਵਰਟ ਕਰਨ ਦੀ ਬਹੁਤ ਕੋਸ਼ਿਸ਼ ਕਰਦੇ ਆ। ਮੇਰਾ ਖਿਆਲ ਲੋਕ ਹੁਣ ਜਾਣ ਚੁੱਕੇ ਆ ਇਹਨਾਂ ਦੀਆਂ ਸਾਰੀਆਂ ਨੀਤੀਆਂ ਤੋਂ, ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਹਨਾਂ ਦੀਆਂ ਸੋ ਕਾਰਡ ਇਹਨਾਂ ਦੀਆਂ ਆਪਦੀਆਂ ਤਿਆਰ ਕੀਤੀਆਂ ਸੀ, ਉਹਨਾਂ ਤੋਂ ਲੋਕ ਅੱਕ ਚੁੱਕੇ ਆ ਹੁਣ, ਤਾਂ ਹੀ ਇਹਨਾਂ ਦੇ ਕਿਸਾਨ ਵੱਧ ਦੁਖੀ ਆ, ਤਾਂ ਹੀ ਉਹ ਇਹ ਆਪਦੀ ਖਨੀ ਨਿਗਾਹ ਚਾਹੁੰਦੇ ਆ। ਮੇਰਾ ਖਿਆਲ ਹੈ ਸਰਕਾਰ ਇਸ ਕੋਲੋਂ ਫੇਲ ਹੋਈ ਆ ਪੂਰੇ, ਤਾਂ ਹੀ ਇਹ ਦੁਖੀ। ਬਿਲਕੁਲ ਜੀ, ਕਿਸਾਨ ਸਰਕਾਰ ਫੇਲ ਹੋਈ ਆ। ਸਰਕਾਰ 10 ਸਾਲਾਂ 'ਚ 9 ਸਾਲਾਂ 'ਚ ਉਹਨਾਂ ਦਾ ਵਾਸਤੇ ਜੋ ਕਰਨਾ ਚਾਹੀਦਾ ਸੀ ਸਰਕਾਰ ਨੂੰ ਨਹੀਂ ਕੀਤਾ। ਆਪਣੇ ਆਪ ਨੂੰ ਕਿਸਾਨਾਂ ਦੇ ਹਿੱਤ ਦੀ ਪਾਰਟੀ ਜ਼ਰੂਰ ਦੱਸਦੀ ਆਈ ਆ ਅਕਾਲੀ ਦਲ, ਪਰ ਫਿਰ ਵੀ ਕਿਸਾਨ ਬਹੁਤ ਨਾਰਾਜ਼ ਨੇ ਇਸ ਪਾਰਟੀ ਤੋਂ। ਪਾਰਟੀ ਦੇ ਲੀਡਰ ਉਹਨਾਂ ਦੇ ਸਟੇਜ 'ਤੇ ਨਹੀਂ ਜਾ ਸਕਦੇ। ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਦਰਸ਼ਨ ਸਿੰਘ ਬੇਨਤੀ ਕਰਨਾ ਜੀ, 1 ਤਰੀਕ ਤੋਂ। ਕੌਣ ਬੋਲ ਰਹੇ ਜੀ? ਦਰਸ਼ਨਜੀਤ ਸਿੰਘ ਜੀ, 1 ਤਰੀਕ ਤੋਂ ਕੈਨੇਡਾ ਤੋਂ। ਹਾਂਜੀ ਹਾਂਜੀ ਦਰਸ਼ਨਜੀਤ ਜੀ, ਹਾਂਜੀ। ਬਹੁਤ ਅੱਛਾ ਮੁੱਦਾ ਲੈ ਆਏ ਹੋ, ਬੜੇ ਦੁੱਖ ਦੀ ਗੱਲ ਹੈ ਜੀ। ਭਈ ਇੱਕ ਸਾਨੂੰ 1965 ਤੋਂ ਪਹਿਲਾਂ ਸਾਡੇ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਰਾ ਲਾਇਆ ਸੀ ਜੀ, ਜੈ ਕਿਸਾਨ ਜੈ ਜਵਾਨ ਜੀ। ਉਦੋਂ ਅਮੈਰੀਕਾ ਤੋਂ ਆਪਣੇ ਕਣਕ ਆਉਂਦੀ ਸੀ, ਅਮੈਰੀਕਾ ਕਣਕ ਸਾਨੂੰ ਉਹ ਦੇ ਰਿਹਾ ਸੀ ਜਿਹੜੀ ਡੰਗਰ ਵੀ ਨਹੀਂ ਖਾਂਦੇ ਸੀ ਹਿੰਦੁਸਤਾਨ 'ਚ ਬਾਹਰ। ਗਾਂਧੀ ਆਪਣੇ ਪ੍ਰਾਈਮ ਮਿਨਿਸਟਰ ਕਹਿੰਦੇ ਵੀ ਆਪਾਂ ਬਾਹਰੋਂ ਮਨਾਉਣੀ ਨਹੀਂ ਇਹ ਕਣਕ, ਤੁਸੀਂ ਇੱਕ ਟਾਈਮ ਦਾ ਚਾਹੇ ਵਰਤ ਰੱਖੋ ਜੀ। ਉਸ ਤੋਂ ਬਾਅਦ ਨਵੀਂ ਇੱਕ ਮਤਲਬ ਸਮਝ ਲਓ ਇੰਨੀ ਕਣਕ ਪੈਦਾ ਕੀਤੀ ਪੰਜਾਬੀਆਂ ਨੇ ਜਿਹਦਾ ਕੋਈ ਹਿਸਾਬ ਨਹੀਂ। ਬਿਲਕੁਲ ਠੀਕ ਹੈ, ਪਰ ਦੁੱਖ ਦੀ ਗੱਲ ਇਹ ਹੈ ਵੀ ਕਿਸਾਨਾਂ ਦੀ ਜਿਹੜੀ ਫਸਲ ਹੈ ਉਹਦਾ ਸਹੀ ਮੁੱਲ ਨਹੀਂ ਦਿੱਤਾ ਜਾਂਦਾ ਜੀ। ਇੱਕ ਤੁਸੀਂ ਪੰਜਾਬ ਦੀ ਗੱਲ ਨਾ ਕਰੋ, ਸੈਂਟਰ ਦੀ ਵੀ ਗੱਲ ਹੈ ਨਾਲ ਜੀ, ਪਰ ਜਿਹੜੇ ਸਾਡੀ ਆ ਜ਼ਿਮੀਂਦਾਰ ਯੂਨੀਅਨ ਦੇ ਨੇਤਾ ਨੇ ਨਾ ਜੀ, ਮੇਰੀ ਗੱਲ ਨੂੰ ਮਾਇਨ ਨਾ ਕਰਿਓ। ਹਾਂ ਹਾਂ ਬਿਲਕੁਲ, ਦੋ ਨੇਤਾ ਬੈਠੇ ਨੇ ਵਿੱਚ ਜੀ। ਹੈਲੋ, ਹਾਂ ਹਾਂ, ਇਹ ਵੀ ਜ਼ਿਮੀਂਦਾਰਾਂ ਨੂੰ ਲੁੱਟ ਰਹੇ ਨੇ, ਆੜ ਦੀਆਂ ਦੁਕਾਨਾਂ ਖੋਲ ਕੇ ਜ਼ਿਮੀਂਦਾਰਾਂ ਦਾ ਖੂਨ ਚੂਸ ਰਹੇ ਨੇ, ਜ਼ਿਮੀਂਦਾਰ ਬੜਾ ਨਿਰਾਸ਼ ਹੈ ਅੱਜ ਕੱਲ੍ਹ। ਬਿਲਕੁਲ ਠੀਕ ਹੈ, ਅੱਗੇ ਹੁਣ ਤੁਸੀਂ ਦੇਖੋ ਆ ਜਿਹੜੀ ਪਿੱਛੇ ਨਰਮੇ ਦੀ ਦਵਾਈ ਸੀ ਸਪਰੇਅ ਕਰਨ ਵਾਲੀ ਜੀ, ਲਾਉਂਦੇ ਤਾਂ ਦੋਸ਼ ਸਾਹਿਬ ਮੰਗਲ ਸਿੰਘ ਤੇ ਨੇ ਜੀ, ਜਿਹੜਾ ਮਿਨਿਸਟਰ ਹੈ ਦੋਸ਼ ਤਾਂ ਉਹਦੇ ਹੋਣਾ ਚਾਹੀਦਾ। ਹੈਲੋ, ਹਾਂਜੀ ਦਰਸ਼ਨਜੀਤ ਜੀ, ਇਸੇ ਕਰਕੇ ਮਿਨਿਸਟਰ ਦੇ ਅਸਤੀਫੇ ਦੀ ਵੀ ਮੰਗ ਕੀਤੀ ਜਾ ਰਹੀ ਹੈ। ਨਹੀਂ ਦੇਖੋ ਗੱਲ ਸੁਣੋ, ਬਾਕੀ ਮੈਂ ਇੱਕ ਬੇਨਤੀ ਛੋਟੀ ਜਿਹੀ ਹੋਰ ਕਰੂੰ ਜੀ, 50 ਘਰਾਣਿਆਂ ਨੂੰ ਸੈਂਟਰ ਗੌਰਮੈਂਟ ਨੇ 75,000 ਕਰੋੜ ਰੁਪਇਆ ਸਬਸਿਡੀ ਦਿੱਤੀ ਕਾਰਖਾਨਿਆਂ ਲਈ ਜੀ, 90,000 ਕਰੋੜ ਰੁਪਇਆ ਉਹਨਾਂ ਦਾ ਜਿਹੜੇ ਮਤਲਬ ਟੈਕਸ ਟੁਕਸ ਸੀ ਉਹਨਾਂ 'ਚ ਮਾਫ ਕੀਤੇ। ਕੀ ਜ਼ਿਮੀਂਦਾਰਾਂ ਲਈ ਨਹੀਂ ਇਹ ਕੁਛ ਕਰ ਸਕਦੇ? ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਜ਼ਿਮੀਂਦਾਰਾਂ ਦਾ ਦਰਦ ਹੈ ਨਹੀਂ ਕਿਸੇ ਨੂੰ, ਪਰ ਜ਼ਿਮੀਂਦਾਰ ਨੂੰ ਇੱਕ ਜ਼ਿਮੀਂਦਾਰ ਤਾਂ ਹੁਣ ਰਿਹਾ ਨੀਗਾ, ਜ਼ਿਮੀਂਦਾਰ ਤਾਂ ਇਹਨਾਂ ਨੇ ਇੱਕ ਸਿਆਰਾ ਬਣਾਤਾ, ਦੋ ਡੇਢ ਕਿੱਲੇ ਦੇ ਬੜੇ ਔਖੇ ਵਿਚਾਰੇ ਗੁਜ਼ਾਰਾ ਕਰਦੇ ਨੇ, ਇਹਨਾਂ ਦੀ ਰੱਬ ਸੁਣੇ ਤਾਂ ਸੁਣੇ, ਇਹਨਾਂ ਨੇ ਨਹੀਂ ਸੁਣਨੀ ਹੈ, ਇਹਨਾਂ ਦਾ ਤਾਂ ਆਪਦਾ ਪੇਟ ਨਹੀਂ ਭਰਦਾ। ਆ 2 ਲੀਟਰ ਜ਼ਿਮੀਂਦਾਰਾਂ ਯੂਨੀਅਨ ਦੇ ਵਿੱਚ ਇਹਨਾਂ ਨੇ ਕਰੋੜਾਂ ਰੁਪਇਆ ਬਣਾ ਲਿਆ, ਮੈਂ ਇਹਨਾਂ ਨੂੰ ਸਾਈਕਲ ਦੇ ਤੁਰੇ ਫਿਰਦੇ ਦੇਖਿਆ, ਮੈਨੂੰ ਦੁੱਖ ਹੁੰਦਾ। ਬਿਲਕੁਲ ਠੀਕ ਹੈ ਸੰਧੂ ਸਾਹਿਬ, ਬਿਲਕੁਲ ਠੀਕ ਹੈ ਜੀ, ਮਿਹਰਬਾਨੀ। ਦਰਸ਼ਨਜੀਤ ਜੀ, ਮੈਂ ਜਾਣਨਾ ਚਾਹੂੰਗਾ ਕਿ ਤੁਹਾਨੂੰ ਕੀ ਲੱਗਦਾ ਇਹਦਾ ਫਿਰ ਇਲਾਜ ਕੀ ਆ?
ਇਹਦਾ ਇਲਾਜ ਤਾਂ ਦੇਖੋ ਜੀ ਗੌਰਮੈਂਟ ਨੂੰ ਫਰਜ਼ ਬਣਦਾ ਇਹਨਾਂ ਦਾ ਸਹੀ ਮੁੱਲ ਫਸਲ ਦਾ ਪਹਿਲਾਂ ਹੋਰ ਚੀਜ਼ਾਂ ਦਾ ਮੁੱਲ ਪਹਿਲਾਂ ਕਰ ਦਿੰਦੇ ਨੇ ਤਿਆਰ ਬਈ ਆਹ ਮੁੱਲ ਦੇਵਾਂਗੇ ਗੰਨੇ ਦਾ ਮੁੱਲ ਇਹਨਾਂ ਨੂੰ ਮਿਲਦਾ ਜੇ ਆਲੂ ਵੱਧ ਕਰ ਲੈਂਦੇ ਨੇ ਉਹ ਨਹੀਂ ਦਿੰਦੇ ਜੇ ਜੀਰੀ ਵੱਧ ਪੈ ਲੈਂਦੇ ਨੇ ਉਹ ਨਹੀਂ ਦਿੰਦੇ ਇਹ ਮਤਲਬ ਗੱਲ ਹੈ ਗੌਰਮੈਂਟ ਦਾ ਫਰਜ਼ ਬਣਦਾ ਇਹਨਾਂ ਨੂੰ ਸਹੀ ਮੁੱਲ ਦੇਣ ਫਸਲ ਦਾ ਸੋ ਸਹੀ ਮੁੱਲ ਜਿਹੜਾ ਵਾ ਇਸ ਕਿਸਾਨੀ ਮਸਲੇ ਦਾ ਕਾਫੀ ਹੱਦ ਤੱਕ ਹੱਲ ਹੈ ਇਹ ਦਰਸ਼ਨਜੀਤ ਸਿੰਘ ਦਾ ਵਿਚਾਰ ਆ ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਵਿਊ ਪੁਆਇੰਟ ਦੇਣਾ ਚਾਹੁੰਦੇ ਆ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੁਲਵੰਤ ਸਿੰਘ ਮੈਰੀਲੈਂਡ ਤੋਂ ਹਾਂਜੀ ਕੁਲਵੰਤ ਸਿੰਘ ਜੀ ਥੋੜਾ ਸੰਖੇਪ ਦੇ ਵਿੱਚ ਦੱਸਿਓ ਤੁਹਾਡੇ ਕੀ ਵਿਚਾਰ ਹੈ ਹਾਂ ਮੇਰਾ ਵਿਚਾਰ ਇਹ ਆ ਜੀ ਕਿਸਾਨੀ ਨੂੰ ਸਾਰੇ ਪੱਖਾਂ ਤੋਂ ਸਰਕਾਰਾਂ ਨੇ ਸੰਕਟ ਵਿੱਚ ਪਾਇਆ ਵਾ ਜੀ ਕਿਉਂਕਿ ਜੇ ਇਹ ਮੁਆਵਜ਼ਾ ਦੇਣ ਦੀ ਗੱਲ ਕਰਦੇ ਆ ਤੇ ਮੁਆਵਜ਼ਾ ਇਹ ਦਿੰਦੇ ਉਦੋਂ ਨੇ ਜਦੋਂ ਅਗਲੀ ਫਸਲ ਵੀ ਆ ਜਾਂਦੀ ਆ ਤੇ ਪਿਛਲੀ ਦਾ ਵੀ ਨਹੀਂ ਅਜੇ ਦਿੰਦੇ ਹੁਣ ਰਹਿ ਗਈ ਗੱਲ ਕਿਸਾਨਾਂ ਦੇ ਕਨੈਕਸ਼ਨ ਬਿਜਲੀਆਂ ਦੇ ਨੇ 60-70 ਹਜ਼ਾਰ ਰੁਪਈਆ ਲੈ ਲਿਆ ਸਰਕਾਰ ਨੇ ਪਾਵਰਕੌਮ ਵਾਲਿਆਂ ਨੇ ਟੈਸਟ ਰਿਪੋਰਟਾਂ ਲੈ ਲਈਆਂ ਤੇ ਉਹ ਕਨੈਕਸ਼ਨ ਅੱਜ ਤੱਕ ਨਹੀਂ ਦੇਣ ਦੇ ਜਿਹੜੇ ਹਜ਼ਾਰਾਂ ਦੀ ਤਾਦਾਦ ਵਿੱਚ ਨੇ ਜੇ ਵੇਖੋ ਕੇਜਰੀਵਾਲ ਸਰਕਾਰ ਨੇ ਸੀਮਤ ਅਧਿਕਾਰ ਹੁੰਦਿਆਂ ਸੂਬੇ ਨੂੰ 20-20 ਹਜ਼ਾਰ ਰੁਪਈਆ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਵਾ ਤੇ ਇਹ ਸਰਕਾਰ ਜਿਹੜੀ ਕਿਸਾਨਾਂ ਦੀ ਆਪਣੇ ਆਪ ਨੂੰ ਅਖਵਾਉਂਦੀ ਆ ਅਜੇ ਪਿਛਲਾ ਕਣਕ ਦਾ ਨਹੀਂ ਦੇਣ ਡਈ ਗੰਨੇ ਦੀਆਂ ਕੀਮਤਾਂ ਨਾ ਉਸ ਕੀਮਤਾਂ ਨਾ ਇਹ ਮੁਆਵਜ਼ਾ ਉਹ ਜਿਹੜੀ ਰਕਮ ਅਸਲ ਦੇਣੀ ਆ ਉਹ ਕਰੋੜਾਂ ਰੁਪਈਏ ਇੰਨੇ ਦੇ ਦਿੱਤੇ ਨੇ ਖਾਤੇ 'ਚ ਚਲੇ ਗਏ ਨੇ ਕਿਸਾਨ ਕਿਸੇ ਨੂੰ ਮਿਲ ਨਹੀਂ ਰਹੇ ਕਿਸਾਨ ਆਪ ਮੁਹਾਰੇ ਸਰਕਾਰ ਦੇ ਗਲ ਪੈਣ ਡਏ ਨੇ ਬਿਨਾਂ ਸਿਆਸੀ ਪਾਰਟੀਆਂ ਤੋਂ ਇਹਦਾ ਬਦਲ ਮੈਨੂੰ ਲੱਗਦਾ ਵਾ ਭਾਈ ਕੁਝ ਚਿਰਾਂ ਬਾਅਦ ਇਹ ਜ਼ਰੂਰ ਅਸਰ ਵਿੱਚ ਆਏਗਾ ਕਿ ਸਰਕਾਰਾਂ ਦੇ ਬਿਨਾਂ ਲੋਕ ਜਿਹੜੇ ਆਪ ਮੁਹਾਰੇ ਤੁਰਨਗੇ ਸਿਆਸੀ ਪਾਰਟੀਆਂ ਨੂੰ ਲਾਂਭੇ ਕਰਕੇ ਤਾਂ ਕਿ ਆਪਣੀ ਕਿਸਮਤ ਤੋਂ ਆਪ ਸਵਾਰ ਸਕਣ ਤੁਹਾਨੂੰ ਲੱਗਦਾ ਵਾ ਕੁਲਵੰਤ ਸਿੰਘ ਜੀ ਕਿਸਾਨਾਂ ਨੂੰ ਆਪਣੀ ਪਾਰਟੀ ਬਣਾਉਣੀ ਚਾਹੀਦੀ ਆ ਜਾਂ ਕੋਈ ਹੋਰ ਕਿਸੇ ਪਾਰਟੀ ਆਮ ਆਦਮੀ ਪਾਰਟੀ ਵੱਲ ਜਾਣਾ ਚਾਹੀਦਾ ਵੇਖੋ ਜੀ ਇਹ ਅਜੇ ਅਗਲਾ ਸਵਾਲ ਆ ਮੈਂ ਪਿਛਲੇ ਤੁਹਾਡੇ ਸ਼ੋਅ 'ਚ ਵੀ ਇਹ ਕਹਿੰਦਾ ਰਿਹਾ ਵਾਂ ਭਾਈ ਸਮਾਂ ਬਦਲਦਾ ਰਹਿੰਦਾ ਵਾ ਵੇਖੋ ਇੱਕ ਆ ਜਥੇਦਾਰਾਂ ਦੇ ਐਲਾਨ ਕਰਨ ਨਾਲ ਉਹ ਰਾਮ ਰਹੀਮ ਨੂੰ ਮੁਆਫੀ ਦੇਣ ਨਾਲ ਹਾਲਾਤ ਕਿੱਧਰ ਦੇ ਕਿੱਧਰ ਨੂੰ ਚੱਲ ਗਏ ਨੇ ਕਿਉਂਕਿ ਇੱਥੇ ਸਾਲ ਪਿਆ ਜੇ ਪਤਾ ਨਹੀਂ ਕੀ ਬਣਨਾ ਪਰ ਜੇ ਕਿਸਾਨ ਵੀ ਜਥੇਬੰਦੀ ਆਪਣੀਆਂ ਬਣਾਉਣ ਸਾਰੇ ਇਕੱਠੇ ਹੋ ਗਏ ਇਹ ਬਹੁਤਾ ਚਿਰ ਇਕੱਠੇ ਚੱਲ ਨਹੀਂ ਸਕਦੇ ਇਹ ਸਾਡੇ ਪੰਜਾਬ ਦੀ ਰਵਾਇਤ ਆ ਖਾਸ ਕਰਕੇ ਇਹ ਜੱਟ ਭਾਈਚਾਰੇ ਵਿੱਚ ਜਿਹੜੀ ਕਿ ਬੜੀ ਇਹ ਆਪਣੇ ਆਪ ਰੁਚੀ ਮਾਰੂ ਸਿੱਧ ਹੁੰਦੀ ਆ ਜੀ ਬਿਲਕੁਲ ਬਿਲਕੁਲ ਠੀਕ ਆ ਕੁਲਵੰਤ ਸਿੰਘ ਜੀ ਦਾ ਇਹ ਵਿਚਾਰ ਆ ਕਿ ਹਾਲੀ ਸਮਾਂ ਵਾ ਇਲੈਕਸ਼ਨ ਨੂੰ ਕਾਫੀ ਕੁਝ ਹੋ ਸਕਦਾ ਵਾ ਕਿਸਾਨ ਆਪਣੀ ਜਥੇਬੰਦੀ ਜੇ ਬਣਾ ਵੀ ਲੈਣ ਤਾਂ ਇਹ ਪਤਾ ਨਹੀਂ ਵੀ ਇਕੱਠੇ ਚੱਲ ਸਕਣਗੇ ਕਿ ਨਹੀਂ ਚੱਲ ਸਕਣਗੇ ਇਹ ਪੰਜਾਬ ਦੀ ਇੱਕ ਮਾਹਰ ਆ ਵੀ ਲੋਕ ਜਿਹੜੇ ਇਕੱਠੇ ਇੱਕ ਵਰਗ ਵੀ ਜਿਹੜਾ ਇਕੱਠੇ ਨਹੀਂ ਰਹਿੰਦਾ ਆਪਸ ਦੇ ਵਿੱਚ ਪਾੜ ਪੈ ਜਾਂਦੀ ਦੇਖਦੇ ਹਾਂ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਆ ਹੈਲੋ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਮੈਂ ਬਜਿੰਦਰ ਸਿੰਘ ਬੋਲਦਾ ਜੀ ਵਰਜੀਨੀਆ ਤੋਂ ਹਾਂਜੀ ਹਾਂਜੀ ਭਾਈ ਸਾਹਿਬ ਦੱਸੋ ਕੀ ਵਿਚਾਰ ਤੁਹਾਡੇ ਮੈਂ ਕੱਲ੍ਹ ਦੇ ਮਸਲੇ 'ਤੇ 2 ਪੁਆਇੰਟ ਤੁਹਾਨੂੰ ਦੱਸਣੇ ਜੀ ਕੱਲ੍ਹ ਦੇ ਮਸਲੇ 'ਤੇ ਓਕੇ ਬੜਾ ਸੰਖੇਪ ਚ ਕਿਉਂਕਿ ਆਪਾਂ ਅੱਜ ਦੂਸਰਾ ਮਸਲਾ ਆਪਣੇ ਕੋਲ ਹਾਂਜੀ ਕੱਲ੍ਹ ਦਾ ਮਸਲਾ ਜੀ ਮੈਂ ਇਹ ਹੀ ਕਹਿਣਾ ਕਿ ਜਿਹੜੇ ਸਾਡੇ ਸਿੱਖ ਸਿਆਸੀ ਲੀਡਰ ਹੈ ਨਾ ਜੀ ਉਹਨਾਂ ਦੀ ਬੁਜ਼ਦਿਲੀ ਹੈ ਬੁਜ਼ਦਿਲੀ ਕਰਕੇ ਜਾਂ ਖੁਦਗਰਜ਼ੀ ਕਰਕੇ ਸਾਰਾ ਕੁਛ ਹੋ ਰਿਹਾ ਜੀ ਓਕੇ ਓਕੇ ਜਦੋਂ ਇਹ ਸਾਰਾ ਪੰਜਾਬ ਘਾਣ ਹੋਇਆ ਨਾ ਸਿੱਖਾਂ ਤੇ ਜੀ ਗਿਆਨੀ ਪ੍ਰੈਜ਼ੀਡੈਂਟ ਜੀ ਉਹ ਸੁਪਰੀਮ ਪਾਵਰ ਸੀਗੇ ਸਭ ਕੁਛ ਕਰ ਸਕਦੇ ਸੀਗੇ ਜੇ ਚਾਹੁੰਦੇ ਉਹਨਾਂ ਨੇ ਕੁਛ ਨਹੀਂ ਕੀਤਾ ਆਪਣੀ ਬੁਜ਼ਦਿਲੀ ਦਿਖਾਈ ਹੈ ਜਾਂ ਖੁਦਗਰਜ਼ੀ ਦਿਖਾਈ ਹੈ ਉਹਦੇ ਬਾਅਦ ਮਨਮੋਹਨ ਸਿੰਘ ਆ ਗਏ ਪ੍ਰਾਈਮ ਮਿਨਿਸਟਰ 10 ਸਾਲ ਰਹੇ ਹੈ ਇਹਨਾਂ ਨੇ ਇੱਕ ਵੀ ਸਿੱਖਾਂ ਦਾ ਮਸਲਾ ਨਹੀਂ ਹੱਲ ਕੀਤਾ ਚੁੱਪ ਕਰਕੇ ਬੈਠੇ ਰਹੇ ਹੈ ਤੇ ਦੂਜੀ ਗੱਲ ਹੈ ਵਿਤਕਰਾ ਸਾਡੇ ਨਾਲ ਵਿਤਕਰਾ ਹੋ ਰਿਹਾ ਸਿੱਖ ਕੌਮ ਨਾਲ ਜੀ ਇੱਕ ਸਿੱਖ ਪ੍ਰਧਾਨ ਮੰਤਰੀ ਨੂੰ ਮਾਰਦਾ ਹੈ ਉਹ ਸਾਰੇ ਕੌਮ ਦੀ ਘਾਣ ਹੋ ਜਾਂਦਾ ਹੈ ਇੱਕ ਤਾਮਿਲ ਪ੍ਰਧਾਨ ਮੰਤਰੀ ਨੂੰ ਮਾਰਦਾ ਹੈ ਉਹਨਾਂ ਨੂੰ ਕੁਛ ਨਹੀਂ ਹੁੰਦਾ ਹੈ ਕੱਲ੍ਹ ਅਸੀਂ ਮਸਲਾ ਵਿਚਾਰ ਰਹੇ ਸੀ ਕੀ ਵਜ੍ਹਾ ਵਾ ਵੀ ਜਿਹੜੇ ਸਿੱਖ ਆ ਉਹ ਮੇਨ ਸਟ੍ਰੀਮ ਤੋਂ ਮੁੱਖ ਧਾਰਾ ਤੋਂ ਦੂਰ ਹੋ ਰਹੇ ਆ ਇਹਦੇ 'ਤੇ ਭਾਈ ਸਾਹਿਬ ਆਪਣੇ ਵਿਚਾਰ ਦੱਸ ਰਹੇ ਆ ਭਾਈ ਸਾਹਿਬ ਅੱਜ ਦੇ ਮਸਲੇ 'ਤੇ ਕੁਝ ਕਹਿਣਾ ਚਾਹੋਗੇ ਤੁਸੀਂ ਅੱਜ ਵੀ ਜਿਹੜੇ ਕਿਸਾਨ ਕਿਉਂ ਨਾਰਾਜ਼ ਆ ਅਕਾਲੀ ਦਲ ਨਾਲੋਂ ਖਾਸ ਕਰਕੇ ਕਿਸਾਨ ਇਸ ਕਰਕੇ ਨਾਰਾਜ਼ ਹੈ ਜੀ ਕਿਉਂਕਿ ਹੈਲੋ ਹਾਂ ਹਾਂ ਬਿਲਕੁਲ ਤੁਸੀਂ ਔਨ ਏਅਰ ਜੇ ਜੀ ਹਾਂ ਜੀ
ਇਹ ਕਿਸਾਨ ਇਸ ਕਰਕੇ ਨਾਰਾਜ਼ ਹੈ ਜੀ, ਇਹਨਾਂ ਨਾਲ ਇਹ ਝੂਠੇ ਵਾਅਦੇ ਕਰਦੇ ਬਾਦਲਾਂ। ਕਿਸਾਨ ਇਸ ਕਰਕੇ ਨਾਰਾਜ਼ ਨੇ ਕਿਉਂਕਿ ਇਹ ਜਿਹੜੀ ਸਰਕਾਰ ਆ ਇਹ ਝੂਠੇ ਵਾਅਦੇ ਕਰਦੀ ਰਹੀ ਆ, ਔਰ ਇਹ ਵਾਅਦਿਆਂ ਤੇ ਵਾਅਦੇ ਪੂਰੇ ਕਰਦੇ ਨੇ ਜੀ, ਵਾਅਦੇ ਪੂਰੇ ਨਹੀਂ ਕਰਦੇ। ਦੇਖਦੇ ਆ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਹਾਂਜੀ ਹਾਂਜੀ ਬਲ ਸਾਹਿਬ। ਉਹ ਮਹਾਰਾਜ, ਅਕਾਲੀ ਦਲ ਤੇ ਬੜੀ ਇਹਦੀ ਜਿਹੜੀ ਨੀਂਹ ਪੱਕੀ ਆ, ਬੜੇ ਲਹੂ ਲੁਹਾਣ ਹੋ ਕੇ ਕੁਰਬਾਨੀਆਂ ਦੇ ਕੇ ਪਾਰਟੀ ਬਣੀ ਹੋਈ ਹੈ। ਅਕਾਲੀ ਦਲ ਨਾਲ ਕਿਸਾਨ ਨਾਰਾਜ਼ ਨਹੀਂ, ਉਹਨਾਂ ਦੇ ਲੀਡਰਾਂ ਨਾਲ ਨਾਰਾਜ਼ ਆ ਜਿਹੜੇ ਹਕੂਮਤ 'ਚ ਬਣੇ ਹੋਏ ਆ। ਓਕੇ, ਕੋਈ ਗੱਲ ਨਹੀਂ। ਅਕਾਲੀ ਦਲ ਨੂੰ ਤੇ ਫਿਰ ਜਦੋਂ ਅਕਾਲੀਆਂ ਦਾ ਨਾਂ ਲੈਂਦੇ ਪਿੰਡਾਂ ਜਾ ਕੇ ਵੀ ਅਸੀਂ ਅਕਾਲੀ ਦਲ ਦੀ ਪਾਰਟੀ ਵੱਲੋਂ ਆਏ ਤੇ ਲੋਕੀ ਫਿਰ ਵੋਟਾਂ ਪਾ ਦਿੰਦੇ, ਉਹਨਾਂ ਨਾਲ ਨਾਰਾਜ਼ ਨਹੀਂ ਗੇ। ਲੀਡਰਾਂ ਨਾਲ ਨਾਰਾਜ਼ ਆ ਜਿਹੜੇ ਲੁੱਟ ਲੁੱਟ ਖਾਈ ਜਾਂਦੇ ਆ। ਤੋਤਾ ਸਿੰਘ ਤੋਤਾ ਬਣ ਕੇ ਖਾ ਗਿਆ ਤੇ ਲੱਖੂਵਾਲ ਸਾਹਿਬ ਤੋਤੇ ਰੰਗੀ ਪੱਗ ਬੰਨ ਕੇ ਲੀਡਰਾਂ ਨੂੰ ਖਾ ਗਿਆ। ਇਹ ਕਿਸਾਨ ਲੀਡਰ ਬਣ ਕੇ ਕਿਸਾਨਾਂ ਦੇ ਤੇ ਇਹ ਰੂਪ ਬਣਾ ਕੇ ਤੋਤਿਆ ਤੇ ਤੋਤੇ ਰੰਗਾ ਤੇ ਇਹ ਲੁੱਟ ਕੇ ਖਾਈ ਜਾਣ ਡੇ। ਕੋਈ ਬਾਂਹ ਫੜਨ ਵਾਲਾ ਨੀ। ਉਹ ਹੀ ਆਲੂ ਜਿਹੜੇ ਤੁਸੀਂ ਦੱਸਿਆ ਸੜਕਾਂ ਤੇ ਰੁਲੇ ਆ, ਹੁਣ ਜਾ ਕੇ ਮਾਰਕੀਟ ਚੋਂ ਲੈ ਕੇ ਦੱਸਿਓ ਵੀ ਕੀ ਭਾਅ ਚੱਲਦਾ, 25-30 ਰੁਪਈਏ ਚੱਲਣ ਡਿਆ। ਬਿਲਕੁਲ, ਇਨਫੈਕਟ ਕਰਕੇ ਤੁਸੀਂ ਥੋੜਾ ਜਿਹਾ ਆਪਣਾ ਜਿਹੜਾ ਆਪਣਾ ਤੁਹਾਡਾ ਮੁੱਦਾ ਵਾ ਇਹਨੂੰ ਥੋੜਾ ਚੇਂਜ ਕਰੋ। ਅਕਾਲੀਆਂ ਨਾਲ ਨਾਰਾਜ਼ ਨਹੀਂ, ਅਕਾਲੀ ਪਾਰਟੀ ਦੇ ਲੀਡਰਾਂ ਨਾਲ ਨਾਰਾਜ਼ ਆ ਜਿਹੜੇ ਝੂਠੇ ਲਾਰੇ ਲਾ ਕੇ ਤੇ ਸਹੀ ਕੰਮ ਨਹੀਂ ਕਰਦੇ। ਧੰਨਵਾਦ ਜੀ। ਪ੍ਰਗਟ ਬਲ ਜੀ, ਬਿਲਕੁਲ ਠੀਕ ਆ, ਅਕਾਲੀ ਲੀਡਰਾਂ ਨਾਲ ਨਾਰਾਜ਼ ਆ, ਪਰ ਜਿਹੜੀ ਅਕਾਲੀ ਦਲ ਆ ਉਹ ਲੀਡਰਾਂ ਦੇ ਲੀਡਰ ਪਾਰਟੀ ਨੂੰ ਲੀਡ ਕਰ ਰਹੇ ਆ ਨਾ। ਜੇ ਲੀਡਰਾਂ ਦਾ ਨਾਰਾਜ਼ ਆ ਤੇ ਫਿਰ ਅਕਾਲੀ ਦਲ ਨੂੰ ਕਿਹਨੂੰ ਉਹ ਵੋਟ ਪਾਉਣ ਜਾਂ ਕਿਹਦੇ ਨਾਲ ਚੱਲਣ? ਉਹ 14-15 ਬਣ ਗਏ ਆ ਜੀ, 14-15 ਇੰਨਾ ਥੋੜੇ ਨਾਰਾਜ਼ ਆ ਪਾਰਟੀਆਂ 'ਚ। ਵੇਖੋ, ਖਾਨਦਾਨ ਇਹਨਾਂ ਉਜਾੜਤਾ ਵਾ, ਅਕਾਲੀ ਦਲ ਤੇ ਅੱਜ ਵੀ ਕਾਇਮ ਆ, ਇਹ ਕਾਇਮ ਨਹੀਂ ਗੇ। ਪਰ ਜੇ ਲੀਡਰ ਕਾਇਮ ਨਹੀਂ ਗਿਆ ਤੇ ਫਿਰ ਅਕਾਲੀ ਦਲ ਕਿੱਧਰ ਵੇਖਣ ਜਿਹੜੇ ਕਿਸਾਨ ਆ? ਅਕਾਲੀ ਦਲ ਨੇ ਜਦ ਤੱਕ ਦੁਨੀਆਂ ਰਹਿਣੀ, ਜਦ ਤੱਕ ਪੰਜਾਬੀ ਰਹਿਣੇ, ਅਕਾਲੀ ਦਲ ਰਹਿਣਾ। ਪਾਰਟੀਆਂ ਦੇ ਚੰਗੇ ਮੰਦੇ ਪੁੱਤ ਜੰਮੀ ਪੈਂਦੇ ਘਰਾਂ 'ਚ ਜੀ, ਤੇ ਜਾਂ ਤੇ ਫਿਰ ਪਾਰਟੀ ਦੇ ਵਿੱਚ ਤਬਦੀਲੀ। ਸ਼ਾਇਦ ਪ੍ਰਗਟ ਬਲ ਜਿਹੜੇ ਆ ਉਹ ਪਾਰਟੀ ਦੇ ਵਿੱਚ ਤਬਦੀਲੀ ਦੀ ਗੱਲ ਕਰ ਰਹੇ ਆ, ਕਿਉਂਕਿ ਲੀਡਰਾਂ ਨਾਲ ਨਾਰਾਜ਼ ਨੇ। ਲੀਡਰ ਨੂੰ ਉਹ ਚਾਹੁੰਦੇ ਆ ਵੀ ਜੇ ਹਟ ਜਾਣ ਤੇ ਕਿਸਾਨੀ ਜਿਹੜੇ ਕਿਸਾਨ ਆ ਉਹ ਅਕਾਲੀ ਦਲ ਦੇ ਨਾਲ ਹਾਲੀ ਵੀ ਜਾ ਸਕਦੇ ਆ। ਇਹ ਪ੍ਰਗਟ ਬਲ ਉਹਨਾਂ ਦਾ ਖਿਆਲ ਹੈ। ਦੇਖਦੇ ਹਾਂ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਆ। ਹੈਲੋ, ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਸੁਖਪ੍ਰੀਤ। ਹਾਂਜੀ ਅੰਕਲ, ਅੰਕਲ ਇਹ ਕੁਛ ਨਹੀਂ ਹੈਗਾ, ਪਤਾ ਕੀ ਆ, ਅਸਲ ਵਿੱਚ ਇਹ ਜਿਹੜਾ ਕਿਸਾਨਾਂ ਨੂੰ ਦੀ ਜਿਹੜੇ ਹੈਗੇ ਆ, ਜਿੱਦਾਂ ਉਹਨਾਂ ਨੂੰ ਕਿਸਾਨੀ ਨੂੰ ਹੇਠਲੇ ਪੱਧਰ ਤੇ ਲੈ ਕੇ ਜਾਣਾ ਜਾਂ ਦੂਸਰੇ ਪਾਸੇ ਲੈਂਡ ਦੀ ਜਿਹੜੀ ਕੀਮਤ ਆ ਉਹਨੂੰ ਬਹੁਤ ਨੀਚੇ ਗਿਰਾ ਦੇਣਾ, ਹਨਾ ਜੀ। ਇਹ ਅੰਕਲ ਜੀ ਸਾਰੀਆਂ ਇਹ ਸਾਰੀ ਪਾਲਿਸੀ ਆ, ਸਿਰਫ ਇਹ ਕੀ ਚਾਹੁੰਦੇ ਆ ਕਿ ਕਿਸਾਨ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਜ਼ਮੀਨਾਂ ਤੋਂ ਵਾਂਝੇ ਹੋ ਜਾਣ, ਉਹਨੂੰ ਛੱਡ ਕੇ ਪਰੇ ਹੋ ਜਾਣ ਤੇ ਸਾਡੀ ਮੌਜ ਲੱਗ ਜੂਗੀ, ਅਸੀਂ ਘੱਟ ਤੋਂ ਘੱਟ ਪੈਸੇ ਦੇ ਕੇ ਇਹਨਾਂ ਦੀਆਂ ਜ਼ਮੀਨਾਂ ਖਰੀਦਾਂਗੇ। ਪਰ ਕਿਸਾਨਾਂ ਨੂੰ ਤਾਂ ਅੰਕਲ ਜੀ ਹੁਣ ਪਤਾ ਕੀ ਕਰਨਾ ਚਾਹੀਦਾ, ਕਰੋ ਜਾਂ ਮਰੋ ਬਸ। ਉਹਨਾਂ ਨੂੰ ਇਹਨਾਂ ਦੇ ਨਾਲ ਕੁਛ ਸਮਝੌਤਾ ਨਹੀਂ ਕਰਨਾ ਚਾਹੀਦਾ ਜਦ ਤੱਕ ਇਹਨਾਂ ਦਾ ਸਭ ਕੁਛ ਮੰਨ ਨਹੀਂ ਲੈਂਦੇ ਹੈਗੇ। ਬਾਕੀ ਅੰਕਲ ਜੀ ਕਹਿੰਦੇ ਅਕਾਲੀ, ਅੰਕਲ ਜੀ ਅਕਾਲੀ ਤਾਂ ਹੈ ਹੀ ਨਹੀਂ ਹੈਗੇ, ਇਹ ਤਾਂ ਖਾਲੀ ਆ। ਅੰਕਲ ਮੈਂ ਥੋੜੀ ਜਿਹੀ ਸੁਣਾਵਾਂ, ਕਾਹਨ ਸਿੰਘ ਨਾਭਾ ਪਤਾ ਕੀ ਕਹਿੰਦੇ ਆ ਜੀ? ਹੈਲੋ, ਹਾਂ ਹਾਂ, ਕਹਿੰਦੇ ਕਹਿੰਦੇ ਕਮਲ ਜੀ ਉਹ ਮਾਇਆ ਜਲ ਵਿੱਚ ਹੈ ਲੇਪ ਸਦਾ, ਸਭ ਦਾ ਸੁਨੇਹੀ ਸੁਨੇਹੀ ਚਾਲ ਸਭ ਤੋਂ ਨਿਰਾਲੀ ਆ। ਉਹ ਕਹਿੰਦੇ ਅਕਾਲੀ ਕਿੱਦਾਂ ਦੇ ਹੋਣੀ ਚਾਹੀਦੇ ਆ, ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ। ਇਹ ਤਾਂ ਅੰਕਲ ਜੀ ਲੁੱਟੀ ਜਾਂਦੇ ਮੰਗ, ਉਹ ਤਾਂ ਬਾਕੀ ਦਗਾਈ ਛੱਡੋ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ੀਹਾਲੀ ਆ, ਸਵਾਰਥ ਤੋਂ ਬਿਨਾਂ ਗੁਰੂ ਘਰ ਦਾ ਉਹ ਚੌਂਕੀਦਾਰ, ਧਰਮ ਜੰਗ ਲਈ ਚੜ੍ਹ ਮੁੱਖ ਲਾਲੀ ਹੈ, ਪੂਜਨ ਅਕਾਲ ਬਿਨ ਹੋਰ ਕੋਈ ਦੇਵੀ ਦੇਵ ਸਿੱਖ ਦਸ਼ਮੇਹ ਦਾ, ਸੋ ਕਹੀਏ ਅਕਾਲੀ ਆ। ਅੰਕਲ ਇਹੋ ਜਿਹੇ ਅਕਾਲੀ ਹੈਗੇ ਆ? ਬਿਲਕੁਲ ਠੀਕ ਆ, ਅਕਾਲੀ ਦਲ ਜਿਹੜੇ ਆ ਅੰਕਲ, ਬਿਲਕੁਲ ਬਿਲਕੁਲ ਸੁਖਪ੍ਰੀਤ, ਬਹੁਤ ਛੋਟੀ ਉਮਰ ਦੇ ਵਿੱਚ ਬੜੀ ਸਿਆਣੀ ਗੱਲ ਕਰਤੀ ਤੁਸੀਂ। ਇਨਫੈਕਟ ਇਸ ਵੇਲੇ ਇਹੋ ਹੀ ਮਸਲਾ ਲੋਕਾਂ ਦੇ ਸਾਹਮਣੇ ਬਣਿਆ ਵਾ, ਬਹੁਤ ਬਹੁਤ ਗੰਭੀਰ ਮਸਲਾ ਬਣਿਆ ਵਾ। ਤੁਸੀਂ ਇਹ ਗੱਲ ਕੀ ਕਹੀ ਕਿ ਕਿਸਾਨਾਂ ਨੂੰ ਹੁਣ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ ਜਿਹਨਾਂ ਚਿਰ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਹ ਹੋਣਾ ਸ਼ਾਇਦ ਕਾਫੀ ਮੁਸ਼ਕਲ ਹੈ, ਕਿਉਂਕਿ ਕਿਸਾਨਾਂ ਦੀ ਇੰਨੀ ਆਰਥਿਕ ਸਟਰੈਂਥ ਹੈ ਨਹੀਂ ਗੀ ਕਿ ਉਹ ਆਪਣੇ ਮਨੋਬਲ 'ਤੇ ਖੜ੍ਹੇ ਰਹਿਣ ਔਰ ਬਹੁਤੀ ਦੇਰ ਖੜ੍ਹੇ ਰਹਿਣ, ਕਿਉਂਕਿ ਉਹਨਾਂ ਦੀਆਂ ਆਪਣੀਆਂ ਜ਼ਰੂਰਤਾਂ ਵਾਂ, ਪਰਿਵਾਰ ਆ, ਉਹਨਾਂ ਨੂੰ ਚਲਾਉਣਾ ਹੁੰਦਾ। ਸੋ ਇਸ ਕਰਕੇ ਉਹ ਮੰਗਾਂ ਰੇਜ਼ ਕਰਦੇ ਆ, ਫਿਰ ਬਾਅਦ ਵਿੱਚ ਕੰਪਰੋਮਾਈਜ਼ ਕਰਕੇ, ਕਿਉਂਕਿ ਉਹਨਾਂ ਦੀ ਅਗਲੀ ਫਸਲ ਵੀ ਉਗਾਉਣੀ ਹੁੰਦੀ ਹੈ, ਸਮਾਂ ਵੀ ਉਹਨਾਂ ਕੋਲ ਲਿਮਿਟਡ ਹੁੰਦਾ ਵਾ। ਸੋ ਇਸ ਕਰਕੇ ਇਹ ਮਸਲਾ ਜਿਹੜਾ ਵਾ ਲਗਾਤਾਰ ਚੱਲਿਆ ਆ ਰਿਹਾ, ਪਰ ਹੁਣ ਹੌਲੀ ਹੌਲੀ ਕਿਸਾਨ ਜਿਹੜੇ ਆ ਜ਼ਰੂਰ ਇਕੱਠੇ ਹੋਏ ਆ। ਇਸ ਵੇਲੇ ਮੈਂ ਅੱਗੇ ਦਿਨ ਦੱਸਿਆ ਵਾ ਵੀ 5 ਥਾਵਾਂ 'ਤੇ ਕਿਸਾਨ ਜਿਹੜੇ ਆ ਪੰਜਾਬ ਦੇ ਵਿੱਚ ਸਿੱਟਣ ਧਰਨੇ 'ਤੇ ਇਸ ਵੇਲੇ ਬੈਠੇ ਆ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ,
ਬ੍ਰੇਕ ਤੋਂ ਬਾਅਦ ਅਸੀਂ ਪੰਜਾਬ ਦੇ ਕਿਸਾਨੀ ਦਾ ਮਸਲਾ, ਬਾਕੀ ਮੁਲਕ ਦੇ ਵਿੱਚ ਵੀ ਕਿਸਾਨੀ ਦੇ ਮਸਲੇ ਨੇ, ਪਰ ਪੰਜਾਬ ਦੇ ਵਿੱਚ ਮਸਲਾ ਜ਼ਿਆਦਾ ਹੀ ਗੰਭੀਰ ਬਣ ਗਿਆ ਵਾ, ਇਸ ਮਸਲੇ 'ਤੇ ਆਪਾਂ ਵਿਚਾਰ ਕਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਕਿਸਾਨੀ ਦੇ ਮਸਲੇ ਦੀ। ਇਨਫੈਕਟ ਅਕਾਲੀ ਦਲ, ਤੁਹਾਨੂੰ ਪਤਾ ਹੀ ਹੈ ਕਿ ਅਕਾਲੀ ਦਲ ਨਾਲੋਂ ਕਿਸਾਨ ਕਾਫੀ ਨਾਰਾਜ਼ ਨੇ, ਪਰ ਅਕਾਲੀ ਦਲ ਕਿਸਾਨਾਂ ਦੇ ਇਸ ਰਵੱਈਏ ਨੂੰ ਵੇਖ ਕੇ ਕਿਸਾਨੀ ਜਿਹੜਾ ਅਕਾਲੀ ਦਲ ਆ ਉਹ ਵੀ ਕਾਫੀ ਹੈਰਾਨ ਅਤੇ ਪਰੇਸ਼ਾਨ ਨਜ਼ਰ ਆ ਰਿਹਾ ਵਾ। ਪਿਛਲੇ ਕਈ ਸਾਲਾਂ ਤੋਂ ਉਹ ਕਿਸਾਨਾਂ ਨੂੰ, ਅਕਾਲੀ ਦਲ ਕਿਸਾਨਾਂ ਨੂੰ ਮੁਫਤ ਬਿਜਲੀ ਮੁਹੱਈਆ ਕਰਾਉਂਦਾ ਰਿਹਾ ਵਾ। ਇਹਦਾ ਫਾਇਦਾ ਘੱਟੋ ਘੱਟ ਵੀ ਕਰੀਬ 10 ਲੱਖ ਪੰਜਾਬ ਦੇ ਕਿਸਾਨਾਂ ਨੂੰ ਜਾਂਦਾ ਰਿਹਾ ਵਾ, ਫਿਰ ਵੀ ਕਿਸਾਨ ਨਾਰਾਜ਼ ਕਿਉਂ ਨੇ? ਇਹਦੇ ਸ਼ਾਇਦ ਕਈ ਕਾਰਨ ਨੇ। ਪਿਛਲੀਆਂ ਕਈ ਫਸਲਾਂ ਜਿਹੜੀਆਂ ਵਾ ਉਹਨਾਂ ਦੀਆਂ ਜਿਹੜੀ ਜਿਨਸ ਆ ਉਹ ਮੰਡੀਆਂ 'ਚ ਰੁਲਦੀ ਰਹੀ ਆ। ਕਿਸਾਨ ਹਾਲੇ ਵੀ ਯਾਦ ਕਰਦੇ ਨੇ ਕਿ ਕਿਵੇਂ ਕੈਪਟਨ ਅਮਰਿੰਦਰ ਸਿੰਘ ਵੇਲੇ ਉਹਨਾਂ ਦੀ ਫਸਲ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ। ਕਿਸਾਨਾਂ ਦੇ ਗੁੱਸੇ ਨੂੰ ਵੇਖ ਕੇ ਐਤਕੀ ਵੈਸੇ ਝੋਨੇ ਦੀ ਜਿਹੜੀ ਪ੍ਰੋਕਿਓਰਮੈਂਟ ਵਾਸਤੇ ਪੰਜਾਬ ਸਰਕਾਰ ਨੇ ਕਈ ਖਾਸ ਕਦਮ ਚੁੱਕੇ ਆ। ਉਹਨਾਂ ਨੇ ਕਰੀਬ 1800 ਦੇ ਕਰੀਬ ਖਰੀਦ ਸੈਂਟਰ ਸਥਾਪਿਤ ਕੀਤੇ ਆ, ਕੰਟਰੋਲ ਰੂਮ ਵੀ ਬਣਾਇਆ ਵਾ ਜਿੱਥੇ ਕਿਸਾਨ ਆਪਣੀਆਂ ਮੁਸ਼ਕਲਾਂ ਜਿਹੜੀਆਂ ਵਾ ਉਹ ਦਰਜ ਕਰਵਾ ਸਕਦੇ ਆ। ਝੋਨੇ ਦੀ ਖਰੀਦ ਵਾਸਤੇ ਪੰਜਾਬ ਨੇ ਰਿਜ਼ਰਵ ਬੈਂਕ ਤੋਂ ਕਰੀਬ 19,000 ਕਰੋੜ ਰੁਪਈਏ ਦਾ ਕਰਜ਼ ਵੀ ਲਿਆ। ਜ਼ਾਹਿਰ ਹੈ ਕਿ ਸਰਕਾਰ ਦੀ ਕੋਸ਼ਿਸ਼ ਹੈ ਕਿ ਇਸ ਵੇਲੇ ਜਿਹੜੀ ਜੇ ਸਹੀ ਖਰੀਦ ਐਰਕੀ ਹੋ ਜਾਏ ਅਤੇ ਕਿਸਾਨਾਂ ਨੂੰ ਜਿਹੜੀਆਂ ਪਿਛਲੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਵਾ ਉਹ ਸ਼ਾਇਦ ਉਹ ਹੌਲੀ ਹੌਲੀ ਭੁੱਲ ਜਾਣਗੇ। ਇੱਕ ਨਵੀਂ ਗੱਲ ਇਹ ਹੈ ਕਿ ਇਸ ਸਾਲ ਕਿਸਾਨਾਂ ਦਾ ਗੁੱਸਾ ਜਿਹੜਾ ਵਾ ਲੁਧਿਆਣੇ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਉੱਤੇ ਵੀ ਕਾਫੀ ਨਜ਼ਰ ਆ ਰਿਹਾ ਵਾ। ਪਿੱਛੇ ਜੇ ਬਠਿੰਡੇ 'ਚ PAU ਲੁਧਿਆਣਾ ਦੇ ਜਿਹੜੇ ਵਾਈਸ ਚਾਂਸਲਰ ਹੈ ਡਾਕਟਰ BS ਢਿੱਲੋਂ, ਉਹਨਾਂ ਨੂੰ ਸਟੇਜ 'ਤੇ ਨਹੀਂ ਬੋਲਣ ਦਿੱਤਾ, ਸਟੇਜ ਤੋਂ ਲਾਹ ਦਿੱਤਾ ਲੋਕਾਂ ਨੇ। PAU ਨੇ ਪਿੱਛੇ ਜੇ ਗੁਰਦਾਸਪੁਰ 'ਚ ਇੱਕ ਕਿਸਾਨ ਮੇਲਾ ਆਯੋਜਿਤ ਕੀਤਾ ਸੀ, ਉੱਥੇ VC ਅਤੇ ਹੋਰ ਮੰਤਰੀ ਸਾਹਿਬਾਨ ਡਰਦੇ ਪਹੁੰਚੇ ਨਹੀਂ। ਸੋ ਇਹਨਾਂ ਸਾਰੇ ਹਾਲਾਤਾਂ ਨੂੰ ਵੇਖ ਕੇ ਇੱਕ ਗੱਲ ਬਿਲਕੁਲ ਸਾਫ਼ ਹੈ ਕਿ ਕਿਸਾਨੀ ਦੇ ਮਸਲੇ ਨੂੰ ਹੁਣ ਗੰਭੀਰਤਾ ਨਾਲ ਲੈਣਾ ਪਊ, ਕੁਝ ਨਾ ਕੁਝ ਜ਼ਰੂਰ ਕਰਨਾ ਪਊ। ਦੇਖਦੇ ਹਾਂ ਸਾਡੇ ਜਿਹੜੇ ਦਰਸ਼ਕ ਆ ਉਹ ਇਹਦੇ ਬਾਰੇ ਕੀ ਵਿਚਾਰ ਦੇਣੇ ਚਾਹੁੰਦੇ ਨੇ। ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਘੁੰਮਣ ਕਾਮੜ ਜੀ ਕਰਦਾ ਵਰਜੀਨੀਆ ਤੋਂ। ਹਾਂਜੀ ਹਾਂਜੀ ਘੁੰਮਣ ਸਾਹਿਬ, ਗੱਲ ਆ ਬਈ ਕਿਸਾਨ ਦੀ ਵਿਚਾਰੀ ਕਾਹਦੀ ਜ਼ਿੰਦਗੀ ਆ, ਆੜਤੀ ਗੌਰਮੈਂਟ ਦਵਾਈਆਂ ਵਾਲੇ ਮਾਮਲੇ। ਇੱਕ ਤਾਂ ਕਿਸਾਨ ਦੀ ਪੰਜਾਬ ਦੇ ਵਿੱਚ ਐਵਰੇਜ ਮੇਰੇ ਖਿਆਲ 2-3 ਕਿੱਲੇ ਰਹਿ ਗਈ ਆ ਜੀ ਸਰ, ਮੋਸਟਲੀ 25% ਅਤੇ ਇੱਕ ਕਿਸਾਨ ਦੇ ਮਗਰ ਨਾ ਹੀ ਰਹਿ ਗਿਆ, ਬਾਕੀ ਕੋਈ ਗੱਲਬਾਤ ਨਹੀਂ। ਬਾਕੀ ਲੱਖੋਵਾਲ ਆ ਉਹ ਦੂਸਰੇ ਆ, ਇਹਨਾਂ ਨੂੰ ਚੇਅਰਮੈਨੀਆਂ ਮਿਲ ਗਈਆਂ, ਇਹਨਾਂ ਨੂੰ ਕੀ ਲੋੜ ਹੈ ਉਹਨਾਂ ਗਰੀਬਾਂ ਦੀ ਗੱਲ ਕਰਨ ਦੀ? ਤੁਹਾਨੂੰ ਮੈਂ ਗੱਲ ਦੱਸਦਾ, ਇੱਥੇ ਸਾਡੇ ਆਏ ਹੀ ਉਹ ਬਟਾਲੇ ਦੇ ਮਾਣ ਜਿਹੜੇ ਕਿਸਾਨ ਯੂਨੀਅਨ ਦੇ ਰਹੇ ਪ੍ਰਧਾਨ, ਹਾਂਜੀ ਭੁਪਿੰਦਰ ਸਿੰਘ, ਉਹਨਾਂ ਨੂੰ ਮੈਂ ਲਾਈ 'ਤੇ ਪੁੱਛਿਆ, ਮੈਂ ਮਾਨ ਸਾਹਿਬ ਤੁਸੀਂ ਜਦੋਂ ਉਹ ਇੱਕ ਬੰਨੇ ਬਟਾਲੇ ਤੋਂ ਇੱਕ ਬੰਨੇ ਉਹਨਾਂ ਫਾਰਮ ਆ, ਦੂਜੇ ਬੰਨੇ ਬੌਲੀ ਵਾਲਾ ਫਾਰਮ ਆ, ਮੈਂ ਜਦੋਂ ਜੀਵ 'ਤੇ ਜਾਂਦੇ ਹੋ ਤੁਸੀਂ ਤੁਸੀਂ ਕਦੀ ਕਿ ਸੱਤ ਖਲੋ ਕੇ ਕਿ ਗਰੀਬ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ? ਇੱਥੇ ਤੁਸੀਂ ਬੜੀਆਂ ਬੜੀ ਵੱਡੀਆਂ ਗੱਲਾਂ, ਕਦੀ ਮੈਂ ਰਾਜ ਸਭਾ ਦਾ ਮੈਂਬਰ ਰਿਹਾ, ਮੈਂ ਉਹ ਕੀਤਾ ਕੀਤਾ, ਮੈਂ ਉੱਥੇ ਕਦੀ ਗਰੀਬ ਨੂੰ ਪੁੱਛਿਆ ਵੀ ਤੂੰ ਕਿਹੜਾ ਤੇਰਾ ਹਾਲਾਤ ਆ, ਕੀ ਤੂੰ ਕਰਦਾ ਆ? ਮੈਂ ਤੂੰ ਆਪਣੀ ਪੈਲੀ ਵਿੱਚ ਬੌਲੀ ਦੇ ਲਾਗੇ ਸਾਰੇ ਬਾਗ ਲਾ ਲਿਆ ਕਿ ਮੇਰੀ ਪੈਲੀ ਕਨਵਰਟ ਨਾ ਹੋ ਰਹੀ, ਉਹਨੂੰ ਸੰਧੂ ਸਾਹਿਬ ਇੱਕ ਜਵਾਬ ਨਹੀਂ ਆਇਆ। ਇਹਨਾਂ ਗਰੀਬਾਂ ਦੀ ਕਿੰਨੇ ਸੁਣੀ ਆ, ਨਾ ਗੌਰਮੈਂਟ ਨਹੀਂ ਨਾ ਕਿਸੇ ਦੇ ਇਹ। ਬਾਕੀ ਬਾਕੀ ਹੋਰ ਗੱਲ ਆ, ਸਾਡੇ ਮਗਰ ਇੱਕ ਜੱਟ ਲੱਗ ਗਿਆ, ਅਸੀਂ ਜਦੋਂ ਆਉਂਦੇ ਹਾਂ ਸਾਨੂੰ ਕੋਈ ਪਤਾ ਨਹੀਂ ਵੋਟ ਕਿੱਥੇ ਪਾਉਣੀ ਹੈ, ਇਹ ਗਰੀਬ ਵਿਚਾਰੇ ਬੰਦੇ ਆ, ਕੀ ਕਰਨਗੇ, ਕੀ ਇਹਨਾਂ ਬੱਚੇ ਕਿੱਦਾਂ ਪਾਲਣਗੇ? ਥੈਂਕ ਯੂ ਸੋ ਮਚ। ਮਿਹਰਬਾਨੀ ਮਿਹਰਬਾਨੀ ਕੁਮਨ ਸਾਹਿਬ, ਬਿਲਕੁਲ ਸਹੀ ਕਿਹਾ ਕਿ ਇਹਨਾਂ ਦੀ ਸੁਣਵਾਈ ਹੈ ਨਹੀਂ ਇਸ ਵੇਲੇ, ਇਹੋ ਹੀ ਪ੍ਰੋਬਲਮ ਹੈ। ਔਰ ਇਸੇ ਕਰਕੇ ਜਿਹੜੀਆਂ ਨਵੀਂ ਜਥੇਬੰਦੀਆਂ ਉਗਰਾਹਾ ਗਰੁੱਪ ਜਾਂ ਹੋਰ ਕੋਖਰੀ ਕਲਾਂ ਜਿਹੜੇ ਨਵੇਂ ਜਥੇਬੰਦਕ ਲੀਡਰ ਜਿਹੜੇ ਉੱਠੇ ਆ, ਉਹਨਾਂ ਨੂੰ ਚੰਗਾ ਹੁੰਗਾਰਾ ਜਿਹੜਾ ਵਾ ਉਹ ਮਿਲ ਰਿਹਾ ਵਾ। ਔਰ ਇਸੇ ਤਰ੍ਹਾਂ ਹੀ ਆ ਜਿਹੜੇ ਪੁਰਾਣੇ ਲੀਡਰ ਆ ਜਿਹਨਾਂ ਤੁਸੀਂ ਹੁਣ ਸਟੇਜ 'ਤੇ ਵੇਖ ਰਹੇ ਜੇ, ਹੌਲੀ ਹੌਲੀ ਇਹ ਫਿੱਕੇ ਪੈ ਰਿਹਾ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਵਿਚਾਰ ਦੇਣਾ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸੁਖਵੀਰ ਅਤਵਾਲ ਬੋਲ ਰਿਹਾ। ਹਾਂਜੀ ਅਤਵਾਲ ਜੀ, ਇੱਕ ਛੋਟੀ ਜਿਹੀ ਬੇਨਤੀ ਕਰਨੀ ਆ। ਦੱਸੋ ਦੱਸੋ। ਉਹ ਯਾਰ ਕਿ ਤੁਹਾਡੇ ਪ੍ਰੋਗਰਾਮ ਦੇ ਥੱਲੇ ਕੈਪਸ਼ਨ ਚੱਲ ਰਿਹਾ ਜੀ TV 'ਤੇ, ਬੈਟਰ ਕੰਪਨਸੇਸ਼ਨ ਫਾਰ ਸੁਇਸਾਈਡ ਸੌਟ ਜੀ। ਮੇਰੀ ਬੇਨਤੀ ਹੈਗੀ ਆ ਕਿ ਜਿੰਨੀ ਜਲਦੀ ਹੋ ਸਕੇ ਕੈਪਸ਼ਨ ਬੰਦ ਕਰੋ, ਅਤੇ ਇਹਦੇ ਵਾਸਤੇ ਗਲੋਬਲ ਪੰਜਾਬ ਅਤੇ ਤੁਸੀਂ ਪਰਸਨਲੀ ਮੁਆਫ਼ੀ ਮੰਗੋ, ਅਤੇ ਜਿੰਨੀ ਵੀ ਜਿਹਨਾਂ ਦੀ ਵੀ ਇਹ ਡਿਮਾਂਡ ਹੈਗੀ ਆ ਉਹਨਾਂ ਨੂੰ ਰਿਕੁਐਸਟ ਕਰੋ ਕਿ ਇੱਦਾਂ ਦੀ ਡਿਮਾਂਡ ਨਾ ਰੱਖਣ। ਜੇ ਕੰਪਨਸੇਸ਼ਨ ਵਧਾ ਕੇ 3 ਲੱਖ ਤੋਂ 3 ਕਰੋੜ ਕਰ ਦਿੱਤੀ ਜਾਊਗੀ ਤਾਂ ਕੀ ਹੋਏਗਾ, ਸੁਇਸਾਈਡ ਦਾ ਰੇਟ ਵਧੇਗਾ।
ਨਹੀਂ ਭਾਈ ਸਾਹਿਬ, ਇਸ ਤਰ੍ਹਾਂ ਦੇਖੋ ਸੁਖਬੀਰ ਜੀ, ਮੈਂ ਤੁਹਾਡੀ ਗੱਲ ਸਮਝ ਗਿਆ ਵਾਂ। ਵੈਸੇ ਤਾਂ ਸੁਸਾਈਡ ਬਿਲਕੁਲ ਕਿਉਂ ਹੋਵੇ, ਕੋਈ ਬੰਦਾ ਵੀ ਕਿਉਂ ਜਾਨ ਲਵੇ, ਪਰ ਜੇ ਕਿਸੇ ਨੂੰ ਮਜਬੂਰ ਹੋ ਕੇ ਸੁਸਾਈਡ ਕਰਨੀ ਪੈਂਦੀ ਆ ਤਾਂ ਉਹਨੂੰ ਚੰਗਾ ਮੁਆਵਜ਼ਾ ਮਿਲਣਾ ਚਾਹੀਦਾ ਵਾ, ਇਹ ਸਾਡੇ ਕਹਿਣ ਦਾ ਮਤਲਬ ਆ। ਸੁਖਬੀਰ ਜੀ, ਪਿਛਲੇ ਮਹੀਨੇ 'ਚ 20 ਹੋ ਗਈਆਂ ਵਾ, ਆਪਾਂ ਇਹ ਕਹਿਣਾ ਬੜਾ ਸੌਖਾ ਵੀ ਨਹੀਂ ਹੋਣੀ ਚਾਹੀਦੀ, ਜੇ ਹੋ ਰਹੀਆਂ ਵਾ ਤਾਂ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ? ਸਹੀ ਮੁਆਵਜ਼ਾ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ? ਉਹ ਬਿਲਕੁਲ ਠੀਕ ਹੈ ਜੀ, ਨਹੀਂ ਹੋਣੀ ਚਾਹੀਦੀ, ਅਸੀਂ ਵੀ ਇਹੋ ਹੀ ਕਹਿ ਰਹੇ ਹਾਂ ਭਾਈ ਸਾਹਿਬ, ਨਹੀਂ ਹੋਣੀ ਚਾਹੀਦੀ। ਪਰ ਜੇ ਸੁਸਾਈਡ ਹੁੰਦੀ ਆ ਤਾਂ ਉਹਦਾ ਚੰਗਾ ਮੁਆਵਜ਼ਾ ਪਰਿਵਾਰ ਨੂੰ, ਪਰਿਵਾਰ ਦੇ ਬਰਬਾਦ ਹੋ ਗਿਆ ਅੱਗੇ ਹੀ, ਔਰ ਜੇ ਉਹਨੂੰ ਪੈਸਾ ਵੀ ਨਾ, ਰੋਟੀ ਖਾਣ ਨੂੰ ਵੀ ਪੈਸਾ ਨਾ ਹੋਵੇ ਤਾਂ ਹੋਰ ਬਰਬਾਦ ਹੋ ਜੂਗਾ। ਇਹ ਕਹਿਣ ਦਾ ਮਤਲਬ ਹੈ, ਅਸੀਂ ਨਹੀਂ ਕਹਿ ਰਹੇ ਵੀ ਤੁਸੀਂ ਸੁਸਾਈਡ ਕਰੋ ਤਾਂ ਤੁਹਾਨੂੰ ਮੁਆਵਜ਼ਾ ਮਿਲੂਗਾ। ਬੈਟਰ, ਕਿਉਂਕਿ ਇਹ ਕੈਪਸ਼ਨ ਦੇ ਵਿੱਚ ਇੱਕ ਇੰਨੀ ਕੁ ਜਗ੍ਹਾ ਹੁੰਦੀ ਆ ਜਿਹਦੇ ਸਾਨੂੰ ਇਹ ਕੁਝ ਨਾ ਕੁਝ ਲਿਖਣਾ ਪੈਂਦਾ ਵਾ, ਤੁਹਾਨੂੰ ਇਸ ਕਰਕੇ ਕਿ ਤੁਹਾਨੂੰ ਜਾਣਕਾਰੀ ਮਿਲ ਸਕੇ। ਅਸੀਂ ਇਹ ਕਹਿ ਰਹੇ ਹਾਂ ਕਿ ਸੁਸਾਈਡ ਬਿਲਕੁਲ ਨਹੀਂ ਹੋਣੀ ਚਾਹੀਦੀ। ਹਰ ਪਰਿਵਾਰ ਜਿਹੜਾ ਵਾ, ਜਿਹੜਾ ਵੀ ਸੁਸਾਈਡ ਦੇ ਕਗਾਰ 'ਤੇ ਆ, ਸਰਕਾਰ ਨੂੰ ਉਹਦੀ ਬਾਂਹ ਫੜਨੀ ਚਾਹੀਦੀ ਹੈ, ਕੋਸ਼ਿਸ਼ ਹਰ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਕੋਈ ਵੀ ਬੰਦਾ ਆਪਣੀ ਜਾਨ ਨਾ ਲਵੇ। ਪਰ ਜੇ ਕੋਈ ਕਿਸੇ ਵਜ੍ਹਾ ਕਰਕੇ ਜਾਨ ਲੈ ਲੈਂਦਾ ਵਾ ਤਾਂ ਉਹਨੂੰ ਮੁਆਵਜ਼ਾ ਤਾਂ ਠੀਕ ਮਿਲਣਾ ਚਾਹੀਦਾ ਉਹਦੇ ਪਰਿਵਾਰ ਨੂੰ, ਇਹ ਕਹਿਣ ਦਾ ਮਤਲਬ ਹੈ ਸਾਡਾ। ਖੈਰ, ਹੋਰ ਵੀ ਕੁਛ ਕਹਿਣਾ ਵਾ ਸੁਖਬੀਰ ਜੀ? ਮੈਂ ਅਗਲੇ ਜਿਹੜੇ ਸੱਜਣ ਨੇ ਉਹਨਾਂ ਦੀ ਗੱਲ ਸੁਣਨੀ ਚਾਹੂੰਗਾ। ਮੈਂ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਕਿ ਬੜਾ ਸੌਖਾ ਹੁੰਦਾ ਵਾ ਕਿ ਤੁਸੀਂ ਕਿਸੇ ਨਾ ਕਿਸੇ ਗੱਲ ਨੂੰ ਫੜ ਕੇ ਤੁਸੀਂ ਉਹਨੂੰ ਅੱਗੇ ਤੋਰ ਦਿਓ, ਉਹਨੂੰ ਪ੍ਰੋਪਰਲੀ ਉਸ ਪਰਸਪੈਕਟਿਵ ਦੇ ਵਿੱਚ। ਮੈਂ ਗੁਜ਼ਾਰਿਸ਼ ਕਰੂੰਗਾ ਕਿ ਸਾਰੇ ਸੱਜਣ ਜਿਹੜੇ ਆ ਪਰਸਪੈਕਟਿਵ ਦੇ ਵਿੱਚ ਉਹ ਗੱਲ ਸਮਝਣ ਦੀ ਕੋਸ਼ਿਸ਼ ਕਰਨ। ਬਿਲਕੁਲ, ਅਸੀਂ ਕਿਉਂ ਕੋਈ ਕਿਸੇ ਦਾ ਪਾਗਲ ਥੋੜ੍ਹਾ ਵਾ ਕੋਈ ਕਵੇ ਵੀ ਲੋਕ ਸੁਸਾਈਡ ਕਰਨ। ਇਨਫੈਕਟ ਸਾਨੂੰ ਅਫਸੋਸ ਹੁੰਦਾ ਵਾ, ਔਰ ਅਫਸੋਸ ਇਹ ਵੀ ਆ ਕਿ ਜਿੰਨੀਆਂ ਸੁਸਾਈਡਸ ਹੋਈਆਂ ਵਾ ਉਹਨਾਂ ਨੂੰ ਅਖਬਾਰਾਂ 'ਚ ਹੁਣ ਇਸ ਤਰ੍ਹਾਂ ਰਿਪੋਰਟ ਹੋ ਰਿਹਾ ਵਾ ਜਿਵੇਂ ਬੜੀ ਨੋਰਮਲ ਜੀ ਚੀਜ਼ ਆ। ਮੇਰੇ ਖਿਆਲ ਇੱਕ ਵੀ ਸੁਸਾਈਡ ਹੋ ਜਾਵੇ ਤਾਂ ਸਰਕਾਰਾਂ ਹਿੱਲ ਜਾਣੀ ਚਾਹੀਦੀਆਂ ਵਾ, ਔਰ ਅਸੀਂ ਆ ਮੁਆਵਜ਼ੇ ਦੀ ਗੱਲ ਕਰ ਰਹੇ ਹਾਂ, 1 ਲੱਖ 2 ਲੱਖ 3 ਲੱਖ। ਮੇਰਾ ਖਿਆਲ ਉਹਨਾਂ ਨੂੰ ਇਹੋ ਜਿਹਾ ਮੁਆਵਜ਼ਾ ਜੇ ਕੋਈ ਸੁਸਾਈਡ ਕਰ ਲੈਂਦਾ ਉਹ ਮਿਲਣਾ ਚਾਹੀਦਾ, ਵੀ ਹਮੇਸ਼ਾ ਵਾਸਤੇ ਉਹ ਪਰਿਵਾਰ ਜਿਹੜਾ ਵਾ ਉਹਨੂੰ ਕੋਈ ਨਾ ਕੋਈ ਮਦਦ ਪੈਨਸ਼ਨ ਟਾਈਪ ਮਿਲਦੀ ਰਹੇ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ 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 ਹਾਂਜੀ ਹਾਂਜੀ ਭਾਈ ਸਾਹਿਬ, ਤੁਸੀਂ ਔਨ ਏਅਰ ਜੇ? ਹਾਂਜੀ ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਸੰਧੂ ਸਾਹਿਬ। ਹਾਂਜੀ ਹਾਂਜੀ ਭਾਈ ਸਾਹਿਬ, ਕੌਣ ਬੋਲ ਰਹੇ? ਮੈਂ ਮੁਲਤਾਨ ਸਾਹਿਬ ਬੋਲ ਰਿਹਾ। ਹਾਂਜੀ ਹਾਂਜੀ, ਦੱਸੋ ਕੀ ਵਿਚਾਰ ਤੁਹਾਡੇ? ਮੇਰੇ ਵਿਚਾਰ ਇਹ ਨੇ, ਜਿਹੜੇ ਜ਼ਮੀਨਦਾਰ ਸੁਸਾਈਡ ਕਰਦੇ ਨੇ ਜੀ, ਤੇ ਸੁਸਾਈਡ ਤਾਂ ਹੀ ਕਰਦੇ ਨੇ ਜੇ ਸਰਕਾਰਾਂ ਆਪਾਂ ਨੂੰ ਜ਼ਿਮੀਦਾਰਾਂ ਨੇ ਇਹਦੇ ਫਸਲਾਂ ਟਾਈਮ ਨਾਲ ਚੁੱਕਣ, ਟਾਈਮ ਨਾਲ ਸਾਰਾ ਕੁਝ ਉਹਨਾਂ ਨੂੰ ਮੁਆਵਜ਼ਾ ਸਾਰਾ ਕੁਝ ਦੇਣ, ਉਹਦੇ ਵਾਸਤੇ ਜ਼ਿਮੀਦਾਰ ਕੋਈ ਵੀ ਨਹੀਂ ਸੁਸ ਕਰ ਸਕਦਾ। ਥੋੜਾ ਜਲਦੀ ਜਲਦੀ ਬੋਲੋ ਜੀ, ਸਮਾਂ ਘੱਟ ਹੈ ਆਪਣੇ ਕੋਲ ਭਾਈ ਸਾਹਿਬ, ਸਮਾਂ ਘੱਟ ਹੈ ਮੁਲਤਾਨ ਜੀ, ਥੋੜਾ ਜਿਹਾ ਜਲਦੀ। ਹਾਂਜੀ, ਇਸੇ ਕਰਕੇ ਜਿਹੜੀਆਂ ਹੁਣ ਰੈਲੀਆਂ ਹੋ ਰਹੀਆਂ ਨੇ, ਇਸੇ ਕਰਕੇ ਹੁਣ ਸਰਕਾਰਾਂ ਜਿਹੜੀਆਂ ਨੇ ਉਹ ਆਪਣੇ ਕਰਕੇ ਆਪਣਾ ਹੀ ਪੇਟ ਪਾਲਣ ਚਾਹੁੰਦੀਆਂ ਨੇ ਤੇ ਜ਼ਿਮੀਦਾਰਾਂ ਨੂੰ ਕੁਛ ਨਾ ਦੇਈਏ ਜੀ। ਸਰਕਾਰਾਂ ਆਪਣੇ ਪੇਟ ਪਾਲਣਾ ਚਾਹੁੰਦੀਆਂ, ਜ਼ਿਮੀਦਾਰਾਂ ਦਾ ਕੋਈ ਪਰਵਾਹ ਨਹੀਂ ਕਰ ਰਹੀ। ਮੈਂ ਅਗਲੀ ਕਾਲ ਲੈਣ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਹੁਣ ਇਹ ਗੱਲ ਬਿਲਕੁਲ ਸਾਫ਼ ਹੈ ਕਿ ਕਿਸਾਨਾਂ ਦੇ ਮਸਲਿਆਂ ਨੂੰ ਹੁਣ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਫਸਲ ਦੀ ਘੱਟੋ ਘੱਟ ਕੀਮਤ ਜਿਹੜੀ ਹੈ, ਯਾਨੀ MSP ਮਿਨੀਮਮ ਸਪੋਰਟ ਪ੍ਰਾਈਸ ਵਾਸਤੇ ਕੋਈ ਸਹੀ ਮਾਪਦੰਡ ਲਿਆਉਣਾ ਪਊਗਾ। ਹੁਣ ਐਵੇਂ ਇਨਫੈਕਟ ਜਿਹੜਾ ਸਿਸਟਮ ਆ ਉਹਦੇ ਨਾਲ ਕਿਸਾਨ ਕਾਫੀ ਨਾ ਖੁਸ਼ ਨੇ। ਮੈਨੂੰ ਯਾਦ ਹੈ ਡਾਕਟਰ MS ਸਵਾਮੀਨਾਥਨ ਜਿਹੜੇ ਐਗਰੀਕਲਚਰ ਸਾਇੰਟਿਸਟ ਆ, ਉਹਨਾਂ ਨੇ ਸਿਫਾਰਿਸ਼ ਕੀਤੀ ਸੀ ਕਿ ਜਿੰਨਾ ਵੀ ਕਿਸਾਨ ਦਾ ਫਸਲ ਉਗਾਉਣ ਤੋਂ ਲੈ ਕੇ ਕੱਟਣ ਤੱਕ ਖਰਚ ਆਉਂਦਾ ਵਾ, ਉਸ ਤੋਂ ਉਹਨੂੰ 50% ਵੱਧ ਕੀਮਤ ਜਿਹੜੀ ਹੈ ਜਿੰਸ ਦੀ ਮਿਲਣੀ ਚਾਹੀਦੀ ਹੈ। ਇਸ ਸਿਫਾਰਿਸ਼ ਨੂੰ ਮੰਨਣ ਤੋਂ ਇਲਾਵਾ ਮੇਰੇ ਖਿਆਲ ਹੋਰ ਕੋਈ ਚਾਰਾ ਨਹੀਂ। ਨਾਲ ਕਰੋਪ ਇੰਸ਼ੋਰੈਂਸ ਦੀ ਛੇਤੀ ਤੋਂ ਛੇਤੀ ਕਰੋਪ ਇੰਸ਼ੋਰੈਂਸ ਲਾਗੂ ਕਰਨੀ ਚਾਹੀਦੀ ਆ। ਇਸ ਵਾਸਤੇ ਜੋ ਅਮੈਰੀਕਾ 'ਚ ਸਿਸਟਮ ਹੈ ਉਹਨੂੰ ਸਾਨੂੰ ਸਮਝਣਾ ਅਤੇ ਲਾਗੂ ਕਰਨਾ ਚਾਹੀਦਾ ਵਾ। ਕਿਸਾਨੀ ਕਰਜ਼ਿਆਂ ਵਾਸਤੇ ਕਿਸੇ ਸਰਕਾਰੀ ਅਦਾਰੇ ਦਾ ਗਠਨ ਕਰਨਾ ਚਾਹੀਦਾ ਵਾ, ਕਿਉਂਕਿ ਜਿਹਨੂੰ ਲੋੜ ਆ ਕਿਸਾਨਾਂ ਤੱਕ ਇਹ ਅਦਾਰਾ ਜਿਹੜਾ ਪਹੁੰਚ ਕੇ ਉਹਨਾਂ ਨੂੰ ਉਹਨਾਂ ਦੀ ਮਦਦ ਕਰ ਸਕੇ। ਜਿਹੜੀਆਂ ਘਟਦੀਆਂ ਲੈਂਡ ਹੋਲਡਿੰਗਸ ਜਿਹਦੀ ਗੱਲ ਸਾਡੇ ਦਰਸ਼ਕਾਂ ਨੇ ਵੀ ਕੀਤੀ ਆ, ਉਹਨਾਂ ਦੇ ਮੱਦੇਨਜ਼ਰ ਸ਼ਾਇਦ ਕੋਈ ਸਰਕਾਰੀ ਨਿਗਰਾਨੀ ਹੇਠ ਜਾਂ ਪੰਚਾਇਤਾਂ ਦੀ ਨਿਗਰਾਨੀ ਹੇਠ ਕੋਈ ਕੋਆਪਰੇਟਿਵ ਫਾਰਮਿੰਗ ਦਾ ਸਿਸਟਮ ਜਾਂ ਕੋਈ ਬੈਟਰ ਸਿਸਟਮ ਜਿਹੜਾ ਵਾ ਉਹ ਲਿਆਉਣਾ ਪਊਗਾ। ਇਹ ਸਭ ਵਾਸਤੇ ਬੜੇ ਬੜੇ ਵੱਡੇ ਪੱਧਰ 'ਤੇ ਕੋਸ਼ਿਸ਼ਾਂ ਦੀ ਲੋੜ ਆ, ਨਾ ਕਿ ਲਿਫਾਫੇਬਾਜ਼ੀ ਦੀ ਜੋ ਇਸ ਵੇਲੇ ਹੋ ਰਿਹਾ ਵਾ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਜੀਤ ਹੈ ਜੀ, ਮੈਂ ਬਫਲੋ ਨਿਊਯਾਰਕ ਤੋਂ ਬੋਲਦਾ। ਹਾਂਜੀ ਹਾਂਜੀ ਪਰਮਜੀਤ ਜੀ,
ਹਾਂਜੀ, ਮੈਂ ਨਾ ਤਿੰਨਾਂ ਗੱਲਾਂ 'ਤੇ ਆਪਦੇ ਵਿਊ ਦੇਣਾ ਚਾਹੁੰਦਾ। ਇੱਕ ਤਾਂ ਹੈਗਾ ਜਿਹੜਾ ਵੀ ਨਾਰਾਜ਼ਗੀ ਕਿਉਂ ਹੈ, ਦੂਜੀ ਗੱਲ ਹੈ ਵੀ ਜਿਹੜਾ ਸੁਸਾਈਡ ਬਾਰੇ, ਤੀਜੀ ਗੱਲ ਹੈ ਵੀ ਖੇਤ ਮਜ਼ਦੂਰਾਂ ਨੂੰ ਸਰਕਾਰ ਦਾ ਅਣਗੌਲਾ ਕਰਨਾ ਜੀ। ਜਿਹੜੀ ਹੈਗੀ ਆ ਜੀ ਆਪਣੀ ਨਾਰਾਜ਼ਗੀ ਗੱਲ, ਉਹ ਆਪਾਂ ਵੇਖ ਸਕਦੇ ਹਾਂ ਵੀ ਜਿਹੜੀਆਂ ਇਹ ਸਰਕਾਰਾਂ ਹੈਗੀਆਂ ਇਹ ਲੋਕ ਵਿਰੋਧੀ ਪਾਲਿਸੀਆਂ ਕਰਕੇ ਇਹਨਾਂ ਨੇ ਹੁਣ ਜਿਹੜੀ ਸਾਰਾ ਨੁਕਸਾਨ ਹੋਇਆ ਜਿਹੜਾ ਕਾਟਨ ਬੈਲਟ ਦੇ ਵਿੱਚ, ਉਹ ਅਫਸਰਸ਼ਾਹੀ ਦੀ ਜਿਹੜੀ ਹੈਗੀ ਉਹਦੀ ਨਵੈਕੀ ਕਰਕੇ, ਅਤੇ ਜਾਂ ਜਿਹੜੇ ਇਹਨਾਂ ਦੇ ਮੰਤਰੀ ਮੰਡਲ ਨੇ ਕਰਪਸ਼ਨ ਕਰਕੇ ਜਿਹੜੀ ਦਵਾਈਆਂ ਨੇ, ਦਵਾਈ ਕੰਪਨੀਆਂ ਨੇ ਮਾੜੀ ਦਵਾਈ ਸਿੱਟੀ ਆ ਉੱਥੇ, ਉਹ ਉਹਨਾਂ ਕਰਕੇ ਹੋਇਆ। ਅਤੇ ਉਹਨੂੰ ਇਹ ਉਹਨਾਂ ਨੂੰ ਬਚਾਉਣ ਦੇ ਲਈ ਕਿਵੇਂ ਇਹ ਕੁਦਰਤੀ ਆਫਤ ਦੀ ਗੱਲ ਕਰ ਰਹੇ ਆ ਵੀ ਉਹਨਾਂ ਨੂੰ ਲੁਕੋ ਰਹੇ ਆ। ਇਹ ਵੱਡੀ ਗੱਲ ਤਾਂ ਇਹ ਆ ਵੀ ਇਹ ਲੋਕ ਵਿਰੋਧੀ ਨੀਤੀਆਂ ਕਰਕੇ ਨਾ ਲੋਕਾਂ ਤਾਂ ਜਮਾਂ ਇਹ ਸਮਝਦੇ ਕੁਛ ਨਹੀਂ ਗੇ ਜੀ। ਅਗਲੀ ਗੱਲ, ਇਹ ਨਾਰਾਜ਼ਗੀ ਦਾ ਵੱਡਾ ਕਾਰਨ ਹੈ ਜੀ। ਅਤੇ ਦੂਸਰੀ ਗੱਲ ਜਿਹੜਾ ਵੀਰ ਜੀ ਕਹਿੰਦੇ ਸੀ ਨਾ ਵੀ ਜਿਹੜੀ ਹੈਗੀ ਆ ਵੀ ਜਿਹੜੀ ਆਪਣੇ ਹੈਗੀਆਂ ਆਪਣੀਆਂ ਦੂਜੀਆਂ ਸੁਸਾਈਡ, ਵੀਰ ਜੀ ਕੋਈ ਵੀ ਬੰਦਾ ਤੁਸੀਂ ਐਵਰੇਜ ਕੱਢ ਲਓ ਜਿੰਨੇ ਸੁਸਾਈਡ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਹੋਏ ਆ, ਕੋਈ ਵੀ ਜਿਹੜਾ ਅਮੀਰ ਕਿਸਾਨ ਆ ਉਹ ਸੁਸਾਈਡ ਨਹੀਂ ਕਰਦਾ। ਬਿਲਕੁਲ ਠੀਕ ਹੈ। ਜਿਹੜਾ ਜਿਹੜਾ ਤੰਗੀਆਂ ਤੋਸ਼ੀਆਂ ਦੇ ਵਿੱਚ ਉਹ ਘਰੇ ਦਵਾਈ ਵੱਲੋਂ ਪੈਸੇ ਨਹੀਂ ਹੁੰਦੇ ਜਾਂ ਕੋਈ ਹੋਰ ਮਜਬੂਰੀਆਂ ਹੁੰਦੀਆਂ, ਉਹਨਾਂ 'ਚੋਂ ਜਦੋਂ ਸਟਿਆ ਹੋਇਆ ਬੰਦਾ ਨਾ ਉੱਧਰ ਧੀ ਘਰੇ ਬੈਠੀ ਹੁੰਦੀ ਹੈ ਦਾਜ ਵੱਲੋਂ, ਕੋਈ ਕੋਈ ਮਜਬੂਰੀਆਂ ਕਰਕੇ ਹੀ ਬੰਦਾ ਇਹੋ ਜਿਹੇ ਸਟੈਪ ਚੱਕਦਾ। ਕੋਈ ਬੰਦੇ ਨੂੰ ਜਿਹੜਾ ਪਰਿਵਾਰ 'ਚ ਸੌਖਾ ਹੋਵੇ ਉਹਨੂੰ ਆਪਾਂ ਜਾ ਕੇ ਕਹਿ ਦਈਏ ਭਾਈ ਸਾਹਿਬ ਜਾ ਕੇ ਤੈਨੂੰ ਨਾ 2 ਲੱਖ ਦੇਵਾਂਗੇ ਜਾਂ 4 ਲੱਖ ਦੇਵਾਂਗੇ ਜਾ ਕੇ ਸੁਸਾਈਡ ਕਰ ਲਓ, ਕੋਈ ਨਹੀਂ ਕਰੂਗਾ। ਬਿਲਕੁਲ ਠੀਕ ਹੈ। ਅੱਛਾ, ਦੂਜੀ ਗੱਲ ਆ ਵੀ ਜਿਹੜਾ ਹੁਣ ਸਰਕਾਰ ਨੇ 2 ਵਾਰੀ ਆਪਦੇ ਐਲਾਨ ਕੀਤੇ ਆ ਵੀ ਜਿਹੜੇ ਹੈਗੇ ਆ ਮੁਆਵਜ਼ੇ ਦੇ, ਪਹਿਲਾਂ 10 ਕਰੋੜ ਹੁਣ 6 ਕਰੋੜ, ਇਹਨਾਂ ਦਾ ਯਾਨੀ ਜਿਹੜੇ ਪਰਿਵਾਰ ਜਿਹੜੇ ਖੇਤ ਮਜ਼ਦੂਰ ਹੈਗੇ ਆ ਜਿਨ੍ਹਾਂ ਨੇ ਯਾਨੀ ਉਹ ਕਾਟਨ ਬੈਲਟ ਦੇ ਵਿੱਚ ਨਰਮਾ ਚੁੱਕ ਕੇ ਆਪਦਾ ਗੁਜ਼ਾਰਾ ਕਰਨਾ ਸੀ ਉਹਨਾਂ ਨੂੰ ਜਮਾਂ ਇਗਨੋਰ ਕੀਤਾ। ਬਹੁਤ ਚੰਗਾ ਪੁਆਇੰਟ ਹੈ ਪਰਮਜੀਤ ਤੁਹਾਡਾ ਕਿ ਅਸੀਂ ਕਿਸਾਨ ਦੀ ਗੱਲ ਤਾਂ ਡੈਫੀਨੇਟਲੀ ਕਰ ਰਹੇ ਹਾਂ, ਪਰ ਜਿਹੜਾ ਮਜ਼ਦੂਰ ਹੈ ਜਿਹਨਾਂ ਕਪਾਹ ਚੁਣ ਕੇ ਆਪਣਾ ਗੁਜ਼ਾਰਾ ਕਰਨਾ ਸੀਗਾ ਉਹਨਾਂ ਦਾ ਕੋਈ ਪਰਵਾਹ ਨਹੀਂ ਕਰ ਰਿਹਾ। 20-25% ਹਰ ਪਿੰਡ ਦੇ ਵਿੱਚ ਜਿਹੜੇ ਖੇਤ ਮਜ਼ਦੂਰ ਬੈਠੇ ਆ ਉਹਨਾਂ ਨੂੰ ਜਮਾਂ ਹੀ ਇਹ ਮਤਲਬ ਇਗਨੋਰ ਕਰ ਰਹੇ ਆ। ਬਿਲਕੁਲ ਬਿਲਕੁਲ, ਇਨਫੈਕਟ ਕਿਸਾਨ ਨੂੰ ਵੀ ਇਸ ਜਿਹੜਾ ਵਾ ਕਿਸਾਨ ਵੀ ਇਸ ਗੱਲ ਵਾਸਤੇ ਕਾਫੀ ਪਰੇਸ਼ਾਨ ਹੋਊਗਾ ਕਿਉਂਕਿ ਉਹ ਵਿਚਾਰੇ ਕਿੱਧਰ ਜਾਣ, ਉਹ ਕਿਸਾਨਾਂ ਵਾਲੀ ਵੇਂਦੇ ਆ। ਵਧੀਆ ਗੱਲ ਸੰਧੂ ਸਾਹਿਬ, ਇਹ ਯਾਨੀ ਕਿਸਾਨੀ ਨੇ ਵਧੀਆ ਗੱਲ ਕੀਤੀ ਵੀ ਜਿਹੜੀਆਂ ਇਹ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਇਹਨਾਂ ਨੇ ਖੇਤ ਮਜ਼ਦੂਰਾਂ ਦੀ ਮੰਗ ਨੂੰ ਨਾਲ ਮੰਗ ਰੱਖਿਆ ਹੈਗਾ, ਅਤੇ ਇਸੇ ਕਰਕੇ ਖੇਤ ਮਜ਼ਦੂਰ ਉਹਨਾਂ ਦੇ ਨਾਲ ਜਾ ਕੇ ਮੋਢੇ ਨਾਲ ਮੋਢਾ, ਯਾਨੀ ਅੱਜ ਮੈਂ ਸੋਚਦਾ ਵੀ ਜੇ ਇਹਨਾਂ ਕਿਸਾਨੀਆਂ ਜਥੇਬੰਦੀਆਂ ਦੀ ਸੋਚ ਇਹ ਆ ਵੀ ਸੰਤ ਰਾਮ ਉਦਾਸੀ ਦਾ ਜਿਹੜਾ ਗੀਤ ਸੀ ਨਾ ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਹੈਂ ਵੇਲਾਂ ਬੋਲਾਂ ਵਿੱਚੋਂ ਨੀਰ ਵਗਿਆ, ਅੱਜ ਇਹਨਾਂ ਨੇ ਸੱਚ ਕਰ ਵਿਖਾਇਆ ਉਹ ਉਸ ਗੱਲ ਨੂੰ ਸੰਤ ਰਾਮ ਉਦਾਸੀ ਜੀ। ਬਿਲਕੁਲ ਜੀ, ਇਸੇ ਕਰਕੇ ਉਹ ਗੁਰਾਹਾਂ ਦੇ ਆ ਸਾਰੇ ਜਿਹੜੇ ਕੋਖਰੀ ਕਲਾਂ ਅਤੇ ਹੋਰ ਜਿਹੜੇ ਅਜਨਾਲਾ ਗਰੁੱਪ ਵਗੈਰਾ ਵਗੈਰਾ ਇਹਨਾਂ ਨੂੰ ਉਹੋ ਜਿਹਾ ਹੁੰਗਾਰਾ ਕਿਸਾਨਾਂ ਵੱਲੋਂ ਅਤੇ ਖੇਤ ਮਜ਼ਦੂਰਾਂ ਵੱਲੋਂ ਮਿਲ ਰਿਹਾ ਵਾ। ਬਹੁਤ ਬਹੁਤ ਧੰਨਵਾਦ ਪਰਮਜੀਤ ਜੀ, ਬਹੁਤ ਚੰਗਾ ਤੁਸੀਂ ਵਿਸਥਾਰ ਦੇ ਵਿੱਚ ਪਰਸਪੈਕਟਿਵ ਦਿੱਤਾ ਇਸ ਸਾਰੇ ਮਸਲੇ ਨੂੰ। ਦੇਖਦੇ ਹਾਂ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ ਜੀ, ਮੈਂ ਵਿਸ਼ਵ ਚਾਹਲ ਬੋਲਦਾ ਟੋਰਾਂਟੋ ਤੋਂ। ਟੋਰਾਂਟੋ ਤੋਂ ਕੌਣ ਬੋਲ ਰਹੇ ਜੀ? ਵਿਸ਼ਵ ਚਾਹਲ ਬੋਲਦਾ ਜੀ ਮੈਂ। ਹਾਂਜੀ ਭਾਈ ਸਾਹਿਬ, ਦੱਸੋ ਕੀ ਵਿਚਾਰ ਤੁਹਾਡਾ? ਵਿਚਾਰ ਇਹ ਹੈ ਜੀ ਕਿ ਆਪਾਂ ਸਾਰੇ ਸਮੱਸਿਆਵਾਂ ਡਿਸਕਸ ਕਰ ਰਹੇ ਹਾਂ, ਬਟ ਬੇਸਿਕਲੀ ਇਹਦੇ ਪਿੱਛੇ ਰੀਜ਼ਨ ਇਹ ਕ੍ਰੀਏਟ ਕਿਉਂ ਕੀਤਾ ਗਿਆ ਮੈਂ ਇਹਦੇ ਬਾਰੇ ਦੱਸਣਾ ਚਾਹੁੰਗਾ ਤੁਹਾਨੂੰ। ਜੀ ਜੀ। ਕੀ ਹੋਇਆ ਸੀ, ਜਦੋਂ ਮਿਸਟਰ ਮੋਦੀ ਆਏ ਨੇ, ਇਹਨਾਂ ਨੇ ਆਪਣਾ ਇੱਕ ਨਵਾਂ ਲੈਂਡ ਐਕੁਜ਼ੀਸ਼ਨ ਐਕਟ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜੀ, ਜਿਹੜਾ ਕਿ ਨਹੀਂ ਹੋਂਦ ਵਿੱਚ ਆ ਸਕਿਆ, ਬਿੱਲ ਨਹੀਂ ਪਾਸ ਹੋਇਆ। ਰਾਈਟ। ਸੋ ਹੁਣ ਉਹਨਾਂ ਨੇ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰਤੀ ਕਿ ਮਰਜ਼ੀ ਕੀ ਨਾ ਕਰਨੀ। ਓਕੇ। ਹੁਣ ਉਹਨਾਂ ਨੇ ਕੁਰਕ ਕਰਨ ਵਾਸਤੇ ਉਹਨੇ ਕੀਤਾ, ਪ੍ਰਾਈਸਾਂ ਸੁੱਟਤੀਆਂ ਥੱਲੇ। ਰਾਈਟ। ਪ੍ਰਾਈਸਾਂ ਸੁੱਟਣ ਨਾਲ ਕੀ ਹੋਣਾ ਵਾ ਕਿ ਡੈਫੀਨੇਟਲੀ ਕਰਜ਼ੇ ਸਿਰ ਤੇ ਹੈਗੇ ਆ, ਤੇ ਹੁਣ ਉਹਨਾਂ ਨੂੰ ਜੂਝਣ ਵਾਸਤੇ, ਉਹਨਾਂ ਨੂੰ ਜਿਹਨੂੰ ਕਹਿੰਦੇ ਨੇ ਆਪਾਂ ਭੁਗਤਣ ਵਾਸਤੇ, ਉਹਨਾਂ ਨੇ ਸਿਕਾਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਨੇ ਆਪਣੀ ਜ਼ਮੀਨਾਂ ਨੂੰ ਅਖੀਰੀ ਵੇਚਣਾ ਹੀ ਪੈਣਾ, ਤੇ ਲੈਣਗੇ ਕੌਣ? ਇਹਨਾਂ ਦੇ ਮਗਰਮੱਛ ਲੈਣਗੇ। ਸੋ ਦਿਸ ਇਜ਼ ਦਾ ਅਦਰ ਵੇ ਅਰਾਊਂਡ ਆਫ ਦ ਬਾਲ ਗੇਮ। ਪਰ ਤੁਹਾਨੂੰ ਨਹੀਂ ਲੱਗਦਾ ਵੀ ਜੋ ਇਸ ਵੇਲੇ ਹਾਲਾਤ ਬਣੇ ਆ ਇਹ ਇੱਕ ਕਿਊਮੂਲੇਟਿਵ ਇਫੈਕਟ ਆ ਪਿਛਲੇ ਸਾਲਾਂ ਤੋਂ ਜੋ ਹਾਲਾਤ ਬਣਦੇ ਆ ਰਹੇ ਸੀਗੇ, ਇੱਕਦਮ 6 ਮਹੀਨਿਆਂ ਦੇ ਵਿੱਚ ਇਹੋ ਜਿਹੇ ਹਾਲਾਤ ਜਿਹੜੇ ਬਣਨੇ ਸ਼ਾਇਦ ਮੁਸ਼ਕਲ ਹੈ? ਮੈਨੂੰ ਲੱਗਦਾ ਕਿਊਮੂਲੇਟਿਵ ਇਫੈਕਟ ਆ, ਪਿਛਲੇ ਸਾਲਾਂ ਤੋਂ ਜੋ ਗੱਲ ਚੱਲੀ ਆ ਰਹੀ ਹੈ ਉਹਦਾ ਹੀ ਇਫੈਕਟ ਹੈ ਜੋ ਹੁਣ ਹੋ ਰਿਹਾ। ਵੈਰੀ ਰਾਈਟ ਮਿਸਟਰ ਸੰਧੂ ਸਾਹਿਬ, ਬਿਕਾਜ਼ ਦ ਥਿੰਗ ਇਜ਼ ਕਿ ਜਿਹੜੀਆਂ ਇਹ ਸਾਰੀਆਂ ਪਾਲਿਸੀਜ਼ ਹੁੰਦੀਆਂ ਨੇ ਇਹ ਬੈਕ ਐਂਡ ਤੇ ਸਾਰੇ ਇੱਕ ਦੂਜੇ ਨਾਲ ਡਿਸਕਸ ਕਰਦੇ ਆ ਜੀ, ਇਕੱਲੇ ਇੱਕ ਸੰਸਥਾ ਨਹੀਂ, 2 ਸੰਸਥਾਵਾਂ ਨਹੀਂ, ਐਸਾ ਬੈਕ ਐਂਡ ਦੇ ਆਲ ਆਰ ਸੇਮ, ਇਹ ਸਾਰੇ ਇਕੱਠੇ ਨੇ ਪਿੱਛੋਂ। ਓਕੇ। ਤੇ ਇਹਨਾਂ ਨੇ ਵੰਡੀਆਂ ਹੋਈਆਂ ਨੇ ਵੀ ਹਾਂ ਆਉਣ ਵਾਲੇ ਸਾਲਾਂ 'ਚ ਆਪਾਂ ਇਹ ਅਮੈਂਡਮੈਂਟਸ ਲਿਆਉਣੀਆਂ ਨੇ, ਇੱਦਾਂ ਕਰਨਾ ਵਾ, ਜੇ ਨਹੀਂ ਹੁੰਦਾ ਤੇ ਚੱਲ ਆਪਾਂ ਫਿਰ ਇਹ ਨਹੀਂ ਤੇ ਆਹ ਆਪਾਂ ਤਰੀਕਾ ਅਪਣਾਵਾਂਗੇ। ਸੋ ਦੇ ਹੈਵ ਆਲ ਦ ਟੈਕਟਿਕਸ ਇਹਨਾਂ ਦੇ ਪਿੱਛੇ। ਚਲੋ ਜੇ ਇਹ ਸਾਰੇ ਇਕੱਠੇ ਹੋਏ ਆ ਤੇ ਮੇਰੇ ਖਿਆਲ ਫਿਰ ਕਿਸਾਨੀ ਜਥੇਬੰਦੀਆਂ ਨੂੰ ਵੀ ਸਾਰੇ ਮੁਲਕ ਦੇ ਵਿੱਚ ਇਕੱਠੇ ਹੋ ਕੇ ਇਸ ਚੀਜ਼ ਦਾ ਫਿਰ ਸਾਹਮਣਾ ਕਰਨਾ ਚਾਹੀਦਾ। ਮੇਰੇ ਖਿਆਲ ਇਹੋ ਹੀ ਇਲਾਜ ਹੈ, ਹੋਰ ਤਾਂ ਕੋਈ ਇਲਾਜ ਹੈ ਨਹੀਂਗਾ।
ਇਹੋ ਹੀ ਇਲਾਜ ਹੈ ਜਿਹੜਾ ਜੀ। ਬਹੁਤ ਬਹੁਤ ਧੰਨਵਾਦ। ਹੁਣ ਸਮਾਂ ਹੋ ਗਿਆ ਇੱਕ ਹੋਰ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਮੁਲਕ ਦੀ ਪੰਜਾਬ ਦੀ ਕਿਸਾਨੀ ਦਾ ਮਸਲਾ ਇਸੇ ਤਰ੍ਹਾਂ ਹੀ ਵਿਚਾਰਾਂਗੇ। ਬਹੁਤ ਚੰਗੇ ਵਿਚਾਰ ਜਿਹੜੇ ਆ ਭਾਈ ਸਾਹਿਬ ਕਈਆਂ ਤੋਂ ਆਏ ਆ, ਇਹ ਅਸੀਂ ਬ੍ਰੇਕ ਤੋਂ ਬਾਅਦ ਵੀ ਆਪਾਂ ਇਹ ਵਿਚਾਰ ਚਰਚਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਕਿਸਾਨੀ ਦਾ ਮਸਲਾ ਹੈ ਕੀ, ਔਰ ਇਸ ਵੇਲੇ ਕਿਸਾਨ ਜਿਹੜੇ ਆ ਇਹ ਅਕਾਲੀ ਦਲ ਤੋਂ ਖਾਸ ਕਰਕੇ, ਸਾਰੀਆਂ ਪਾਰਟੀਆਂ ਤੋਂ ਨਾਰਾਜ਼ ਆ, ਅਕਾਲੀ ਦਲ ਤੋਂ ਖਾਸ ਕਰਕੇ ਕਿਉਂ ਜ਼ਿਆਦਾ ਨਾਰਾਜ਼ ਨੇ, ਇਹ ਆਪਾਂ ਮਸਲਾ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਕਿਸਾਨੀ ਦੀ, ਪੰਜਾਬ ਦੀ ਕਿਸਾਨੀ ਦੀ, ਔਰ ਕਿਸਾਨ ਕਿਉਂ ਅਕਾਲੀ ਦਲ ਨਾਲੋਂ ਔਰ ਬਾਕੀ ਪਾਰਟੀਆਂ ਤੋਂ ਨਾਰਾਜ਼ ਨੇ। ਇੱਥੇ ਮੈਂ ਅੱਗੇ ਵਧਣ ਤੋਂ ਪਹਿਲਾਂ ਇੱਕ ਈਮੇਲ ਦਾ ਜ਼ਿਕਰ ਕਰਨਾ ਚਾਹੁੰਦਾ, ਜੋ ਕੈਲੀਫੋਰਨੀਆ ਸੈਕਰਾਮੈਂਟੋ ਤੋਂ ਰਿਸ਼ੀ ਪਾਠਕ ਉਹਨਾਂ ਨੇ ਭੇਜੀ ਹੈ। ਉਹਨਾਂ ਸਾਡੇ ਸ਼ੁੱਕਰਵਾਰ ਦੇ ਪ੍ਰੋਗਰਾਮ ਨੂੰ ਵੇਖ ਕੇ ਇਹ ਈਮੇਲ ਲਿਖੀ ਹੈ। ਸ਼ੁੱਕਰਵਾਰ ਨੂੰ ਅਸੀਂ ਵਿਚਾਰਿਆ ਸੀ ਕਿ ਬਹੁਤ ਸਾਰੇ ਸਿੱਖ ਭਾਰਤੀ ਮੁੱਖ ਧਾਰਾ ਤੋਂ ਦੂਰ ਕਿਉਂ ਹੋ ਰਹੇ ਆ। ਰਿਸ਼ੀ ਪਾਠਕ ਨੇ ਕਿਹਾ ਹੈ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਵੀ ਸ਼ੋਅ ਕਰਨਾ ਚਾਹੀਦਾ ਹੈ ਜਿਸ ਨਾਲ ਅਸੀਂ ਹਿੰਦੂ ਅਤੇ ਸਿੱਖ ਅਤੇ ਬਾਕੀ ਜਿਹੜੇ ਧਰਮ ਆ ਉਹਨਾਂ ਦੇ ਪਰਿਵਾਰਾਂ 'ਚ ਏਕਤਾ ਬਰਕਰਾਰ ਕਰ ਸਕੀਏ। ਪਿਛਲੇ ਕਈ ਸਾਲਾਂ ਦੇ ਵਾਕਿਆ ਵਿੱਚ ਉਹਨਾਂ ਨੇ ਕਿਹਾ ਰਿਸ਼ੀ ਪਾਠਕ ਨੇ ਕਿ ਇਹੋ ਜਿਹੇ ਬਹੁਤ ਸਾਰੇ ਉਦਾਹਰਣ ਨੇ ਜਿਸ 'ਚ ਹਿੰਦੂ ਪਰਿਵਾਰਾਂ ਨੇ ਸਿੱਖਾਂ ਖਿਲਾਫ਼ ਹਿੰਸਾ ਵੇਲੇ ਸਿੱਖ ਪਰਿਵਾਰਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ। 1984 ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਵੀ ਜਿਹੜੇ ਸਿੱਖਾਂ ਖਿਲਾਫ਼ ਹਿੰਸਾ ਹੋਈ ਸੀ ਉਹਦੀ ਗੱਲ ਕਰ ਰਹੇ ਆ, ਔਰ ਹੋਰ ਵੀ ਜਿਹੜੇ ਇਸ਼ੂਜ਼ ਹੈਗੇ ਆ। ਰਿਸ਼ੀ ਪਾਠਕ, ਤੁਹਾਡਾ ਵਿਚਾਰ ਬਿਲਕੁਲ ਸਹੀ ਹੈ ਕਿ ਇਹੋ ਜਿਹੀਆਂ ਗੱਲਾਂ ਦੀ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਇਹ ਠੀਕ ਹੈ ਕਿ ਇਹੋ ਜਿਹੇ ਵਾਕਿਆ ਜ਼ਰੂਰ ਹੋਏ ਨੇ ਜਿੱਥੇ ਹਿੰਦੂ ਪਰਿਵਾਰਾਂ ਨੇ ਸਿੱਖਾਂ ਦੀ ਮਦਦ ਕੀਤੀ ਆ। ਜਦੋਂ ਪੰਜਾਬ ਦੇ ਵਿੱਚ ਇੱਥੇ ਖਾੜਕੂਵਾਦ ਸੀ, ਇੱਥੇ ਵੀ ਜਦੋਂ ਹਿੰਦੀ ਪਰਿਵਾਰਾਂ 'ਤੇ ਕਈ ਵਾਰ ਹਿੰਦੂ ਪਰਿਵਾਰਾਂ 'ਤੇ ਮੁਸ਼ਕਿਲ ਆਉਂਦੀ ਸੀ ਅਤੇ ਪਿੰਡ ਦੇ ਜਿਹੜੇ ਲੋਕ ਆ ਸਿੱਖ ਪਰਿਵਾਰ ਆ ਉਹ ਵੀ ਉਹਨਾਂ ਦੀ ਮਦਦ ਕਰਦੇ ਆ, ਸਮੇਂ ਸਮੇਂ 'ਤੇ ਇਹਦੇ ਬਾਰੇ ਜ਼ਰੂਰ ਗੱਲ ਕਰਨ ਦੀ ਜ਼ਰੂਰਤ ਆ, ਕਿਉਂਕਿ ਜੇ ਪੰਜਾਬੀਅਤ ਸਹੀ ਮਾਇਨੇ 'ਚ ਕਾਇਮ ਰਹਿ ਸਕੂਗੀ ਤਾਂ ਮੇਰੇ ਖਿਆਲ ਉਹਦੇ ਨਾਲ ਹੋਰ ਕੋਈ ਚੰਗੀ ਰੀਸ ਨਹੀਂ ਹੈ। ਇਸ 'ਚ ਕੋਈ ਸ਼ੱਕ ਨਹੀਂ, ਅਸੀਂ ਸਾਰੇ ਇਸ ਚੀਜ਼ ਨੂੰ ਮੰਨਦੇ ਹਾਂ। ਸੋ ਅੱਜ ਮੈਂ ਵਾਪਸ ਦੱਸ ਜਿਹੜਾ ਮਸਲਾ, ਜਿਹੜਾ ਕਿਸਾਨੀ ਦਾ ਮਸਲਾ ਉਹ 'ਤੇ ਆਉਣਾ, ਦੇਖਦੇ ਹਾਂ ਸਾਰੇ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਹਰਪ੍ਰੀਤ ਸਿੰਘ ਬੋਲ ਰਿਹਾ। ਹਾਂਜੀ ਹਰਪ੍ਰੀਤ ਜੀ, ਥੋੜ੍ਹਾ ਜਿਹਾ ਸੰਖੇਪ 'ਚ ਕਿ ਸਮਾਂ ਥੋੜ੍ਹਾ ਆਪਣੇ ਕੋਲ। ਹਾਂਜੀ ਠੀਕ ਹੈ ਜੀ। ਜਿਹੜੀ ਇਹ ਪ੍ਰੋਬਲਮ ਹੈਗੀ ਆ ਕਿ 1990s ਤੋਂ ਮਤਲਬ ਕੰਟਰੀ ਨੇ ਸੋਚਿਆ ਕਿ ਇਕਨੋਮਿਕ ਸਿਸਟਮ ਚੇਂਜ ਕਰਕੇ ਪੂੰਜੀਵਾਦ ਸਿਸਟਮ ਆਪਾਂ ਲਿਆਇਆ ਜਾਵੇ ਜੀ, ਤੇ ਉਹ ਟ੍ਰਾਂਜੀਸ਼ਨ ਪੀਰੀਅਡ 'ਚ ਕਰੰਟਲੀ ਹੈਗਾ ਵਾ ਜੀ। ਪਰ ਪ੍ਰੋਬਲਮ ਕੀ ਹੋ ਰਹੀ ਆ ਕਿ ਪੂੰਜੀਵਾਦ ਸਿਸਟਮ ਦੀ ਗੌਰਮੈਂਟ ਦੇ ਬੈਨੀਫਿਟਸ ਵੀ ਹੁੰਦੇ ਆ, ਪੂੰਜੀਵਾਦ ਸਿਸਟਮ ਦੀ ਗੌਰਮੈਂਟ ਦੀ ਕੁਛ ਰਿਸਪੋਂਸੀਬਿਲਟੀਜ਼ ਵੀ ਹੁੰਦੀਆਂ ਜੀ, ਜਿਹਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਨਾ ਹੁੰਦਾ ਵਾ ਤੁਹਾਡਾ ਕੁਆਲਿਟੀ ਹੈਲਥ ਕੇਅਰ ਤੇ ਸੋਸ਼ਲ ਸਿਕਿਉਰਿਟੀ, ਤੇ ਜਿਸ ਤਰ੍ਹਾਂ ਤੁਸੀਂ ਕ੍ਰੋਪ ਇੰਸ਼ੋਰੈਂਸ ਦਾ ਕਿਹਾ ਵਾ ਉਹ ਵੀ ਇੱਕ ਬੇਸਿਕ ਰਿਕੁਆਇਰਮੈਂਟ ਹੁੰਦੀ ਆ ਕਿ ਤੁਸੀਂ ਜਿਹੜੇ ਫਾਰਮਰਸ ਹੈਗੇ ਆ ਜਿਨ੍ਹਾਂ ਦੇ 1 or 2 acres ਹੈਗੇ ਆ ਉਹਨਾਂ ਦਾ ਤੁਸੀਂ ਪ੍ਰੀਮੀਅਮ ਦੇ ਕੇ ਉਹਨਾਂ ਦੇ ਇੰਸ਼ੋਰੈਂਸ ਲਓ। ਫਿਰ ਜੇ ਆਪਾਂ ਸੋਚਦੇ ਹਾਂ ਕਿ ਇਹ ਸੋਸ਼ਲਿਸਟ ਸਿਸਟਮ ਆਪਾਂ ਫੋਲੋ ਕਰ ਰਹੇ ਹਾਂ, ਫਿਰ ਸੋਸ਼ਲਿਸਟ ਸਿਸਟਮ ਦੇ ਮੰਗ ਇਹ ਕਰਦਾ ਕਿ ਆਪਾਂ ਫਿਰ ਪੂਰਾ ਕੰਪਲੀਟ ਮੁਆਵਜ਼ਾ ਵਿਦ ਪ੍ਰੋਫਿਟ ਦਿੱਤਾ ਜਾਵੇ, ਤੇ ਕਨਫਿਊਜ਼ਨ ਇਹ ਆ ਕਿ ਜਿਸ ਦਿਨ ਵੋਟ ਆਉਂਦੀ ਆ ਉਸ ਦਿਨ ਆਪਾਂ ਸੋਸ਼ਲਿਸਟ ਸਿਸਟਮ ਫੋਲੋ ਕਹਿੰਦੇ ਆ ਕਿ ਅਸੀਂ ਕਰ ਰਹੇ ਹਾਂ, ਤੇ ਜਿਸ ਦਿਨ ਵੋਟ ਨਹੀਂ ਹੁੰਦੀ ਤੇ ਕਿਸਾਨ ਇਹ ਲਾਇਬਿਲਟੀ ਬਣ ਜਾਂਦੇ ਆ, ਤੇ ਆਪਾਂ ਪੂੰਜੀਵਾਦ ਸਿਸਟਮ ਵੀ ਪ੍ਰੋਪਰਲੀ ਓਨੈਸਟਲੀ ਨਹੀਂ ਫੋਲੋ ਕਰਦੇ ਹੈਗੇ। ਇਹ ਪ੍ਰੋਬਲਮ ਹੈਗੀ ਆ ਨੀਅਤ ਦੀ। ਪਰ ਇਹਦਾ ਹੁਣ ਹੱਲ ਕੀ ਹੈ? ਇਹਦਾ ਹੁਣ ਹੱਲ ਇਹੋ ਹੀ ਹੈਗਾ ਕਿ ਚੰਗੇ ਰਿਪ੍ਰੈਜੈਂਟੇਟਿਵ ਲਿਆਏ ਜਾਣ ਜਿਹੜੇ ਓਨੈਸਟਲੀ ਜੋ ਕਹਿੰਦੇ ਹੈਗੇ ਆ, ਜੋ ਸੋਲਿਊਸ਼ਨਸ ਦਿੰਦੇ ਆ ਉਹੋ ਹੀ ਕਰ ਸਕਣ, ਇਹਦਾ ਹੋਰ ਕੋਈ ਹੱਲ ਨਹੀਂ ਹੋ ਸਕਦਾ ਹੈਗਾ। ਪਰ ਪ੍ਰੋਬਲਮ ਇਹ ਹੈ ਨਾ, ਪ੍ਰੋਪਰ ਬਹੁਤੀਆਂ ਸਿਆਸੀ ਪਾਰਟੀਆਂ ਕੋਲ ਇੰਝ ਲੱਗ ਰਿਹਾ ਵਾ ਵੀ ਇਹਦਾ ਹੱਲ ਵੀ ਉਹਨਾਂ ਕੋਲ ਹੈ ਨਹੀਂ। ਮੈਂ ਵੇਖ ਰਿਹਾ ਵਾਂ ਰੋਜ਼ ਰੈਲੀਜ਼ ਹੋ ਰਹੀਆਂ ਵਾਂ, ਕਿਸਾਨਾਂ ਦੀਆਂ ਡਿਮਾਂਡਸ ਬੜੀਆਂ ਕਲੀਅਰ ਆ। ਮੈਂ ਜਿਵੇਂ 5-7 ਚੀਜ਼ਾਂ ਦੀ ਗੱਲ ਕੀਤੀ ਆ, MSP ਦੀ ਗੱਲ ਕੀਤੀ ਆ, ਚੰਗੇ ਮੁਆਵਜ਼ੇ ਦੀ ਗੱਲ ਕੀਤੀ ਆ, ਜਿਹਨੂੰ ਲੋਨ ਦੀ ਲੋੜ ਆ ਉਹਨੂੰ ਲੋਨ ਦੀ ਲੋੜ ਗੱਲ ਕੀਤੀ ਆ, ਲੇਕਿਨ ਬਹੁਤੀਆਂ ਸਿਆਸੀ ਪਾਰਟੀਆਂ ਕੋਲ ਇਹਨਾਂ ਚੀਜ਼ਾਂ ਦਾ ਹੱਲ ਕੋਈ ਨਹੀਂ। ਇਸ ਹਾਲਾਤਾਂ ਦੇ ਵਿੱਚ ਕੀ ਕੀਤਾ ਜਾਏ? ਕੀ ਇਹ ਫਿਰ ਬਹੁਤ ਅਨਫੋਰਚੁਨੇਟ ਸਿਚੁਏਸ਼ਨ ਆ ਇਹਦੇ ਲਈ, ਤੇ ਫਿਰ ਨਵੀਂ ਤੇ ਰਹੀ ਜਿਹੜੇ ਜਿਨ੍ਹਾਂ ਨੂੰ ਸੋਲਿਊਸ਼ਨ ਪਤਾ ਵਾ ਉਹਨਾਂ ਨੂੰ ਹੀ ਅੱਗੇ ਆਉਣਾ ਪੈਣਾ। ਇਹਦਾ ਸੌਖਾ ਰਾਹ ਕੁਛ ਨਹੀਂ ਹੁੰਦਾ ਹੈਗਾ, ਇਹਦੇ ਹਾਰਡ ਵੇ ਨਾਲ ਹੀ ਹੋਣੀਆਂ ਜੋ ਚੀਜ਼ਾਂ ਹੋਣੀਆਂ। ਸੋ ਹੋ ਸਕਦਾ ਵਾ ਵੀ ਇਹਦੇ ਵਾਸਤੇ ਫਿਰ ਮੇਰੇ ਖਿਆਲ ਵੇ ਆਊਟ ਇਹ ਆ ਹਰਪ੍ਰੀਤ ਜੀ ਕਿ ਇਸ ਜਿਹੜੇ ਕਿਸਾਨ ਆ ਉਹ ਆਪਣੀ ਕੋਈ ਸਿਆਸੀ ਪਾਰਟੀ ਬਣਾਉਣ, ਪਰ ਜੇ ਇਹ ਕਰਨਗੇ ਤਾਂ ਹੋ ਸਕਦਾ ਫਿਰ ਉਹਨਾਂ ਨੂੰ ਸ਼ਹਿਰਾਂ ਦੀ ਵੋਟ ਜਿਹੜੀ ਆ ਉਹ ਤਾਂ ਓਬਵੀਅਸਲੀ ਨਹੀਂ ਪਊਗੀ, ਪਰ ਐਟਲੀਸਟ ਇੱਕ ਹਿੱਸੇ ਦੀ ਵੋਟ ਜਿਹੜੀ ਆ ਸਾਰੀ ਕੰਸੋਲੀਡੇਟ ਐਟਲੀਸਟ ਰਿਪ੍ਰੈਜੈਂਟੇਸ਼ਨ ਕਰ ਸਕਦੇ ਹੈਗੇ ਆ ਆਪਣੀ। ਜੀ ਜੀ,
ਬਹੁਤ ਬਹੁਤ ਧੰਨਵਾਦ ਹਰਪ੍ਰੀਤ। ਇਨਫੈਕਟ ਮੇਰਾ ਖਿਆਲ ਆ ਇਸ ਪਾਸੇ ਵੱਲ ਕਿਸਾਨਾਂ ਨੂੰ ਸੋਚਣਾ ਪਊਗਾ, ਦੇਖਦੇ ਹਾਂ ਅਗਲੇ ਸੱਜਣ ਕੀ ਕਹਿੰਦੇ ਆ, ਫਿਰ ਉਸ ਤੋਂ ਬਾਅਦ ਇਹਦੀ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ। ਹੈਲੋ, ਹਾਂਜੀ ਕੰਵਰ ਸਾਹਿਬ, ਸਤਿ ਸ਼੍ਰੀ ਅਕਾਲ, ਅਵਤਾਰ ਸਿੰਘ ਛੀਨਾ। ਹਾਂਜੀ ਛੀਨਾ ਜੀ, ਸਮਾਂ ਬੜਾ ਥੋੜ੍ਹਾ ਆਪਣੇ ਕੋਲ, 20 ਸੈਕਿੰਡ ਆ, ਥੋੜ੍ਹਾ ਜਿਹਾ ਬਰੀਫ। ਹਾਂਜੀ, ਜ਼ਮੀਨ ਦੀ ਹੋਲਡਿੰਗ ਜਾਂ ਜ਼ਮੀਨ ਦੀ ਮਾਲਕੀ ਸਿਰਫ ਤੇ ਸਿਰਫ ਕਾਸ਼ਤਕਾਰ ਦੀ ਹੋਣੀ ਚਾਹੀਦੀ ਹੈ ਜੀ। ਓਕੇ ਓਕੇ, ਸੋ ਜ਼ਮੀਨ ਦੀ ਜਿਹੜੀ ਆ, ਜਿਹੜੀ ਮਲਕੀਅਤ ਆ, ਮਾਲਕੀ ਆ ਜਿਹੜੀ, ਉਹ ਕਾਸ਼ਤਕਾਰ ਦੀ ਹੋਣੀ ਚਾਹੀਦੀ ਆ, ਇਹ ਛੀਨਾ ਸਾਹਿਬ ਦਾ ਵਿਚਾਰ ਆ। ਦੇਖਦੇ ਹਾਂ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ ਹੈਲੋ, ਹਾਂਜੀ ਹਾਂਜੀ, ਕੌਣ ਬੋਲ ਰਹੇ ਤੁਸੀਂ? ਹਾਂਜੀ ਮੈਂ ਸੁਖਜੀਤ ਬੋਲ ਰਹੀ ਜੀ, ਕੈਲੀਫੋਰਨੀਆ ਤੋਂ। ਹਾਂਜੀ ਸੁਖਜੀਤ ਜੀ, ਤੁਸੀਂ ਸ਼ੋਅ ਦੇ ਅਖੀਰ 'ਚ ਕਾਲ ਕੀਤੀ, ਸਮਾਂ ਬੜਾ ਥੋੜ੍ਹਾ ਸੋ ਸੰਖੇਪ 'ਚ। ਹਾਂਜੀ ਹਾਂਜੀ, ਉਹ ਤੇ ਹੋ ਗਿਆ ਹੁਣ, ਚਲੋ ਫਿਰ। ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਲ ਕਰੋ ਸੁਖਜੀਤ ਜੀ। ਮੈਂ ਤੇ ਸਿਰਫ ਇੱਕ ਹੀ ਕਹਿਣਾ ਸੀਗਾ ਕਿ ਜ਼ਿੰਮੇਦਾਰੀ ਨੂੰ ਅਸੀਂ ਬਿਲੋਂਗ ਕਰਦੇ ਆ ਤੇ ਬਹੁਤ ਦੁੱਖ ਹੋ ਰਿਹਾ ਦੇਖ ਕੇ ਉਹਨਾਂ ਨੂੰ, ਤੇ ਇਹ ਹੈ ਕਿ ਇਹਨਾਂ ਨੂੰ ਆਪਣੀ ਪਾਰਟੀ ਬਣਾਉਣੀ ਚਾਹੀਦੀ ਹੈ ਔਰ ਇਹਨਾਂ ਦੀ ਯੂਨੀਅਨ ਹੋਣੀ ਚਾਹੀਦੀ ਹੈ। ਜੇ ਹੁਣ ਇਹ ਸਟਰੋਂਗ ਹੋਣਗੇ ਤੇ ਮੇਰਾ ਖਿਆਲ ਹੈ ਕਿ ਗਵਰਨਮੈਂਟ ਵੀ ਕੁਛ ਜ਼ਰੂਰ ਕਰੇਗੀ ਫਿਰ। ਮਿਹਰਬਾਨੀ, ਤੁਸੀਂ ਵੀ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦੇ ਜੇ? ਹਾਂਜੀ ਹਾਂਜੀ, ਮੇਰੇ ਤੇ ਫਾਦਰ ਨੇ ਸ਼ੁਰੂ ਤੋਂ ਇੱਕ ਪਾਕਿਸਤਾਨ ਤੋਂ ਆ ਕੇ ਵੀ ਕਿਸਾਨੀ ਕੀਤੀ ਹੈ ਔਰ ਜ਼ਿਮੀਦਾਰਾਂ ਦਾ ਜੋ ਹਾਲ ਹੁੰਦਾ ਮੇਰੇ ਅੱਖਾਂ ਅੱਗੋਂ ਗਿਆ ਹੋਇਆ। ਹਾਂਜੀ ਮੈਂ ਤੇ ਭੁੱਲ ਨਹੀਂ ਸਕਦੀ ਇਸ ਚੀਜ਼ ਨੂੰ। ਬਿਲਕੁਲ, ਪਹਿਲਾਂ ਵੀ ਕਾਫੀ ਬੁਰਾ ਹਾਲ ਹੁੰਦਾ ਰਿਹਾ ਆ, ਇਹ ਹੁਣ ਹੀ ਨਵਾਂ ਨਹੀਂ ਹੋਇਆ, ਪਹਿਲਾਂ ਵੀ ਕਾਫੀ ਸੀ, ਪਰ ਇਹਨਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ, ਕੁਛ ਪਰਸੈਂਟੇਜ ਇਹਨਾਂ ਨੂੰ ਆਫ ਦੇਣ, ਇਹਨਾਂ ਜਿਹਨਾਂ ਦੀ ਜ਼ਮੀਨ ਜਿਹਨਾਂ ਦੀ ਫਸਲ ਖਰਾਬ ਹੋ ਗਈ ਉਹਨਾਂ ਨੂੰ ਮੁਆਵਜ਼ਾ ਦੇਣ। ਐਂਡ ਇੱਥੇ ਅਮਰੀਕਾ 'ਚ ਇੰਸ਼ੋਰੈਂਸ ਕਰਦੇ ਨੇ ਤੇ ਇਹਨਾਂ ਨੂੰ ਇੰਸ਼ੋਰੈਂਸ ਦੀ ਕੁਛ ਹੋਣੀ ਚਾਹੀਦੀ ਹੈ ਕਿਸਾਨਾਂ ਨੂੰ ਜੀ। ਔਰ ਅਖੀਰ ਜੇ ਉਹਨਾਂ ਦੀ ਕੋਈ ਸੁਣਾਈ ਨਹੀਂ ਹੈ ਤੇ ਸ਼ਾਇਦ ਉਹਨਾਂ ਨੂੰ ਆਪਣੀ ਪਾਰਟੀ ਬਣਾਉਣੀ ਪਊ, ਇਹ ਸੁਜੀਤ ਉਹਨਾਂ ਦਾ ਖਿਆਲ ਹੈ। ਆਈ ਥਿੰਕ ਉਹਨਾਂ ਨੂੰ ਆਪਣੀ ਪਾਰਟੀ ਬਣਾਉਣੀ ਚਾਹੀਦੀ ਹੈ, ਕਿਸਾਨ ਕਾਫੀ ਸਟਰੋਂਗ ਨੇ, ਕਾਫੀ ਇਹਨਾਂ ਦੀ ਤਦਾਦ ਤੇ ਬਹੁਤ ਹੈ ਪੰਜਾਬ ਦੇ ਵਿੱਚ। ਬਿਲਕੁਲ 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 ਸਹੀ ਗੱਲ ਹੈ, ਬਹੁਤ ਬਹੁਤ ਮਿਹਰਬਾਨੀ ਸੁਜੀਤ ਜੀ। ਹੁਣ ਸਮਾਂ ਖਤਮ ਹੋ ਰਿਹਾ, ਮੈਨੂੰ ਦਿਓ ਇਜਾਜ਼ਤ, ਹੁਣ ਆਪਾਂ ਵੀਕਐਂਡ ਤੋਂ ਬਾਅਦ ਮਿਲਾਂਗੇ, ਸੋ ਆਪਣਾ ਵੀਕਐਂਡ ਇੰਜੋਏ ਕਰੋ। ਜੇ ਕੋਈ ਹੋਰ ਵੱਡਾ ਮਸਲਾ ਅਗਲੇ 2 ਦਿਨਾਂ ਦੇ ਵਿੱਚ ਨਾ ਆਇਆ ਤਾਂ ਆਪਾਂ ਤੁਹਾਡੇ ਸੋਮਵਾਰ ਨੂੰ, ਜਿਹਨੂੰ ਤੁਹਾਡਾ ਸੋਮਵਾਰ ਹੁੰਦਾ, ਉਹ ਦਿਨ ਆਪਾਂ ਵਿਚਾਰਾਂਗੇ। ਮੁਲਕ ਦੇ ਵਿੱਚ ਵੱਧ ਰਹੀ ਅਸਹਿਣਸ਼ੀਲਤਾ, ਇਸ ਵੇਲੇ ਆਪਣੀ ਸਹਿਣਸ਼ੀਲਤਾ ਦੀ ਜਿਹੜੀ ਸ਼ਕਤੀ ਹੈ ਨਾ ਉਹ ਘੱਟ ਰਹੀ ਹੈ, ਇਨਟੋਲਰੈਂਸ ਜਿਹੜੀ ਆ ਉਹ ਵੱਧ ਰਹੀ ਆ, ਕੱਟੜਪੁਣਾ ਜਿਹੜਾ ਵਾ ਉਹ ਵੱਧ ਰਿਹਾ ਵਾ। ਕੁਝ ਦਿਨ ਪਹਿਲਾਂ ਬੀਫ ਖਾਣ ਦੀ ਅਫਵਾਹ ਉੱਪਰ ਇੱਕ ਮੁਸਲਮਾਨ ਭਾਈਚਾਰੇ ਦੇ ਇਨਸਾਨ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਕੀ ਇਹ ਜਾਨਵਰ ਦੀ, ਭਾਵੇਂ ਅਸੀਂ ਮੰਨਦੇ ਹਾਂ ਉਹਨਾਂ ਜਾਨਵਰਾਂ ਨੂੰ, ਅਸੀਂ ਪੂਜਦੇ ਵੀ ਹਾਂ, ਕੀ ਇਹਦੇ ਕਰਕੇ ਇੱਕ ਕਿਸਾਨ ਦੀ ਜਾਂ ਇੱਕ ਜ਼ਿੰਮੇਦਾਰ ਦੀ ਜਾਂ ਇੱਕ ਆਮ ਇਨਸਾਨ ਦੀ ਜਾਨ ਲੈਣੀ ਆ ਉਹ ਸਹੀ ਹੈ? ਇਹ ਮਸਲਾ ਆਪਾਂ ਅਗਲੇ ਹਫ਼ਤੇ ਵਿਚਾਰਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।